Like the video, subscribe to the channel and press the bell icon for latest video update. लेकिन unfortunately ये कह लो कि उस लड़की दे मन दे विच मेरे प्रति कोई जिन्ना भी मैं कोशिश की पढ़ाया मैं उन्हें लवली प्रोफेशनल जूनियर्स भी पढ़ाया और ग्रेजुएशन भी कराई उन्हें लेकिन किसी भी तरीके नाल जाता कि कुछ थोड़े जे उन्हें रैलेटिव सके वह उन्हें नहीं चंगी तरह सैट होने दे रहे मतलब तुम कह लो कि कुछ लोगों ने मतलब तेरा बाप फलाना है क्योंकि सोसायटी के भी थोड़ा पता कई तरह के लोग बड़े बड़े तरह के लोग इस तरह के मिलते है जेडे कि अनाथ राठी भी गुमराह करते हैं बिल्कुल ठीक है मतलब आम भाषा में प्रॉपर्टी से निगाह से मतलब अपने लाइफ देखी किस तरीके लाइफ सैट होना चाहिए बाकी तो इन्हों का ही है जो भी मिलना इन्होंने मिलना हो तो कोई है क्योंकि मैं करना नहीं चाहता अपने ना मेरे मेरा दिल ही नहीं सीगा कि मैं घर में अपने ना करा आप ही बेटी के ना हो जाएगा जो भी है पर जो ये हालात बिगड़े चले गए फिर मैं 2018 दे विच मैं सोचा मैं घर तो बेघर कर रही है ठीक है ना अच्छा 17 विच फिर अपने नाम दे रजिस्ट्री कराई तुसी दोबारा एक साल बाद फिर मैं वो कागज लभ्या लभ के तो मैं फिर वो उन्हें अपने नाते इंतकाल कराया अच्छा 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 इंतकाल कराने तो बाद जो इन्होंने पता लगा फिर पता लगा असलियत वाकई ये हाल जो गल हो रही थी क्योंकि उस तो बाद इन्होंने कोई लुधियाने सॉरी अमृतसर कोई है पता नहीं केड़ी पार्टी है कोई मैं आई डोंट नो 6-7 बंदे आ गए इतने मेरे को तुसी जी कुड़ी ने क्यों कढ़िया करो जे है वो है ना मैंने क्या इदा करके गल है भी करता मेरे ना से इतना जाना भी अल्टीमेटली मन तो बाद ठीक है ना चलो उन्होंने मैं समझा सू चले गए दर्शको ये है नरेश बैंस जी जो कि डिप्टी जनरल मैनेजर मंडी बोर्ड पंजाब विचों रिटायर हुए सी अनफॉर्चुनेटली इन्हां दी वाइफ दी 3 साल डैथ हो गई सी इन्हां दी कली कली बेटी सी इन्हां नूं ये फील होया भी इन्हां दी वाइफ दी डैथ तो बाद बेटी ने इन्हां नूं संभालना सी पर अनफॉर्चुनेटली इन्हां दी बेटी ते इन्हां दे दमाद दा सारा अटेंशन इन्हां दी जिहड़ी प्रॉपर्टी ते जो मनी जां कोठी दुआले घूम रहा सी जिहदे करके इन्हां नूं बड़ा बिटर एक्सपीरियंस होया हैगा तो इंसान बड़े चाह नाल अपने औलाद नूं पालदा हैगा इन्हां दी असीं लाइफ हिस्ट्री ते पूरा सुणदे दर्शको मैरिड कपल विच अक्सर कई वारी प्यार मुहब्बत है इहदे नाल नाल कई वारी अक्सर तकरार भी होणा ਹੁੰਦਾ ਰਹਿੰਦਾ ਹੈਗਾ ਜਿਹੜਾ ਹੋਣਾ ਜ਼ਰੂਰੀ ਵੀ ਆ ਤੇ ਕਿਉਂਕਿ ਜੇ ਤੁਸੀਂ ਮਿੱਠੀ ਮਿੱਠੀ ਚੀਜ਼ ਖਾਓ ਤੇ ਜੇ ਫਿਰ ਪਕੌੜਾ ਨਾ ਖਾਓ ਤਾਂ ਫਿਰ ਉਹਦੀ ਵੈਲਿਊ ਖਤਮ ਹੋ ਜਾਂਦੀ ਹੈਗੀ ਆ ਇਸ ਤਰ੍ਹਾਂ ਗੱਡੀ ਚੱਲਦੀ ਰਹਿੰਦੀ ਬਟ ਅਨਫੋਰਚੁਨੇਟਲੀ ਜਦੋਂ ਤੁਸੀਂ ਸੀਨੀਅਰ ਸਿਟੀਜ਼ਨ ਹੋ ਜਾਂਦੇ ਹੈਗੇ ਆ 60+ ਹੋ ਜਾਂਦੇ ਹੈਗੇ ਆ ਅਨਫੋਰਚੁਨੇਟਲੀ ਤੁਹਾਡਾ ਪਾਰਟਨਰ ਨਹੀਂ ਰਹਿੰਦਾ ਹੈਗਾ ਤੇ ਫਿਰ ਵਾਕਿਆ ਥੋੜ੍ਹਾ ਜਿਹਾ ਬੜੀ ਪ੍ਰੋਬਲਮ ਹੋ ਜਾਂਦੀ ਅੱਜ ਦਾ ਸਾਡਾ ਗੱਲਬਾਤ ਦਾ ਵਿਸ਼ਾ ਹੈਗਾ ਕਿ ਵਾਈਫ ਦੀ ਜਾਂ ਪਾਰਟਨਰ ਦੀ ਜ਼ਰੂਰਤ ਜਵਾਨੀ ਉਮਰੇ ਜ਼ਿਆਦਾ ਹੁੰਦੀ ਹੈਗੀ ਆ ਕਿ ਵਡੇਪੇ ਉਮਰੇ ਤੇ ਇਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ ਨਰੇਸ਼ ਬੈਂਸ ਜੀ ਨਾਲ ਅਸੀਂ ਔਨਲਾਈਨ ਹੁਸ਼ਿਆਰਪੁਰੋਂ ਗੱਲਬਾਤ ਕਰ ਰਹੇ ਹੈਗੇ ਹਾਂ ਤੇ ਪੰਜਾਬ ਮੰਡੀ ਬੋਰਡ ਚੋਂ ਇਹ ਆਫਿਸਰ ਰਿਟਾਇਰ ਹੋਏ ਹੈਗੇ ਆ ਅਨਫੋਰਚੁਨੇਟਲੀ ਪਿੱਛੇ ਮੈਂ ਇੱਕ ਫੰਕਸ਼ਨ ਤੇ ਗਿਆ ਸੀ ਇਹਨਾਂ ਨੇ ਦੱਸਿਆ ਇਹਨਾਂ ਦੀ ਵਾਈਫ ਇਜ਼ ਨੋ ਮੋਰ ਇਸ ਕਰਕੇ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਹੈਗੇ ਬੈਂਸ ਸਾਹਿਬ ਬਾਕੀ ਜ਼ਿੰਦਗੀ ਦੇ ਤੁਹਾਡੇ ਵੱਖ ਵੱਖ ਪਹਿਲੂਆਂ ਬਾਰੇ ਤਾਂ ਬਾਅਦ 'ਚ ਗੱਲਬਾਤ ਕਰਾਂਗੇ ਇਹ ਵਾਈਫ ਦੀ ਸਭ ਤੋਂ ਜ਼ਿਆਦਾ ਕਦੋਂ ਬੰਦੇ ਨੂੰ ਜ਼ਰੂਰਤ ਹੁੰਦੀ ਹੈ ਜਵਾਨੀ ਉਮਰ ਹੋਣੀ ਚਾਹੀਦੀ ਹੈਗੀ ਆ ਕਿ ਜਾਂ ਬੁਢਾਪੇ ਵਿੱਚ ਜ਼ਰੂਰਤ ਮਹਿਸੂਸ ਹੁੰਦੀ ਹੈਗੀ ਕੀ ਕਹਿਣਾ ਚਾਹੁੰਦੇ ਹੋ ਭਾਰਤ ਸਾਹਿਬ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇਸ ਪ੍ਰੋਗਰਾਮ ਤੇ ਸ਼ਾਮਿਲ ਕੀਤਾ ਔਰ ਨਾਲ ਹੀ ਮੈਂ ਦਰਸ਼ਕਾਂ ਨੂੰ ਵੀ ਆਪਣਾ ਸਤਿ ਸ੍ਰੀ ਅਕਾਲ ਪਿਆਰ ਭਰਿਆ ਸਤਿ ਸ੍ਰੀ ਅਕਾਲ ਨਮਸਤੇ ਜੈ ਹਿੰਦ ਦੂਸਰੀ ਗੱਲ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਜਨਾਬ ਜਿਹੜਾ ਪਾਰਟਨਰ ਹੈ ਇਹਦੇ ਜਵਾਨੀ ਦੇ ਵਿੱਚ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ ਹਾਂਜੀ ਬੁਢਾਪੇ ਵਿੱਚ ਵੀ ਜ਼ਰੂਰਤ ਹੈ ਦੋਨਾਂ ਦੇ ਅਲੱਗ ਅਲੱਗ ਪਹਿਲੂ ਹੈ ਹਾਂਜੀ ਹਾਂਜੀ ਹਾਂਜੀ
ਇਹਦੇ ਵਿੱਚ ਇਸ ਕਰਕੇ ਆ ਕਿ ਪੜ੍ਹ ਲਿਖਣ ਤੋਂ ਬਾਅਦ ਬੰਦਾ ਜਦੋਂ ਸਰਵਿਸ ਤੇ ਲੱਗਦਾ ਤੇ ਉਹਨੂੰ ਇੱਕ ਪਾਰਟਨਰ ਦੀ ਲੋੜ ਪੈਂਦੀ ਹੈ, ਘਰ ਵਸਾਉਣ ਦੀ ਲੋੜ ਪੈਂਦੀ ਹੈ, ਤਦ ਹੀ ਜਿਹੜਾ ਵਿਕਾਸ ਹੁੰਦਾ ਸਮਾਜ ਦਾ। ਬਿਲਕੁਲ ਬਿਲਕੁਲ ਠੀਕ ਹੈ। ਪਹਿਲੇ ਉਹਨੂੰ ਪਾਰਟਨਰ ਦੀ ਲੋੜ ਪੈਂਦੀ ਹੈ ਕਿਉਂਕਿ ਘਰ ਚਲਾਉਣਾ ਹੁੰਦਾ, ਬੱਚਿਆਂ ਨੂੰ ਪਾਲਣਾ ਹੁੰਦਾ, ਔਰ ਸਮਾਜ ਦੇ ਵਿੱਚ ਬਹੁਤ ਸਾਰੀਆਂ ਡਿਊਟੀਆਂ ਆਪਣੇ ਮਾਂ ਬਾਪ ਪ੍ਰਤੀ, ਬੱਚਿਆਂ ਪ੍ਰਤੀ, ਯਾਰਾਂ ਦੋਸਤਾਂ ਪ੍ਰਤੀ, ਰਿਸ਼ਤੇਦਾਰਾਂ ਪ੍ਰਤੀ ਨਿਭਾਉਣੀ ਹੁੰਦੀ ਹੈ, ਉਹ ਇਕੱਲਾ ਬੰਦਾ ਨਹੀਂ ਨਿਭਾ ਸਕਦਾ। ਇਸ ਕਰਕੇ ਉਹਨੂੰ ਆਪਣੇ ਪਾਰਟਨਰ ਦੀ ਬਹੁਤ ਜ਼ਰੂਰਤ ਹੁੰਦੀ ਹੈ। ਹਾਂਜੀ। ਉਸ ਤੋਂ ਬਾਅਦ ਜਦੋਂ ਬੰਦਾ ਉਹ ਟਾਈਮ ਤਾਂ ਨਿਕਲ ਜਾਂਦਾ ਕਿਉਂਕਿ ਆਦਮੀ ਬਾਹਰ ਸਰਵਿਸ ਕਰਦਾ ਹੁੰਦਾ ਔਰ ਘਰ ਜਨਾਨੀ ਸੰਭਾਲਿਆ ਹੁੰਦਾ, ਠੀਕ ਟਾਈਮ ਨਿਕਲ ਜਾਂਦਾ। ਹਾਂਜੀ। ਰਿਟਾਇਰਮੈਂਟ ਤੋਂ ਬਾਅਦ ਪਾਰਟਨਰ ਦਾ ਹੋਣਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਕਿਉਂਕਿ ਬੰਦਾ ਐਡਾ ਵੱਡਾ ਕੈਰੀਅਰ ਆਪਣਾ ਸਾਰਾ ਉਮਰ ਦਾ 35 ਸਾਲ ਬਾਹਰ ਕੱਟਦੇ ਹੁੰਦਾ ਹੈਗਾ। ਹਾਂਜੀ ਹਾਂਜੀ। ਤੇ ਵਾਈਫ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਕਿਉਂਕਿ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਕੇ, ਬੱਚਿਆਂ ਨੂੰ ਪੜ੍ਹਾ ਲਿਖਾ ਕੇ, ਉਹਨਾਂ ਦਾ ਸਾਰਾ ਕੁਛ ਸੈੱਟ ਕਰਕੇ, ਤਾਂ ਉਸ ਵੇਲੇ ਉਹਦੇ ਕੋਲ ਇੱਕੋ ਹੀ ਆਸਰਾ ਹੁੰਦਾ ਜਿਹੜਾ ਉਹਦਾ ਕੰਪੇਨੀਅਨ ਵਾਈਫ ਹੁੰਦੀ ਹੈ। ਹਾਂਜੀ ਹਾਂਜੀ। ਹਾਂ, ਉਹਦੇ ਨਾਲ ਹੀ ਉਹ ਆਪਣੀ ਅਗਲੀ ਜ਼ਿੰਦਗੀ ਬਤੀਤ ਕਰਨ ਦਾ ਆਪਣਾ ਪ੍ਰੋਗਰਾਮ ਵੀ ਉਹ ਲਿਖ ਲੈਂਦਾ ਵੀ ਅਸੀਂ ਅੱਗੇ ਜਿਹੜਾ ਜੋ ਵੀ ਉਹਦੇ ਕੋਲ ਬਚਿਆ ਹੁੰਦਾ ਜਾਂ ਜੋ ਵੀ ਉਹਨੇ ਆਪਣੀ ਪ੍ਰੋਪਰਟੀ ਦਾ ਜੋ ਕੁਛ ਬਣਾਇਆ ਹੁੰਦਾ ਉਹਦੇ ਹਿਸਾਬ ਨਾਲ ਉਹ ਆਪਣੀ ਪ੍ਰੋਗਰਾਮ ਜਿਹਾ ਬਣਾ ਲੈਂਦਾ ਕਿ ਮੈਂ ਆਪਣੀ ਵਾਈਫ ਨਾਲ ਹੁਣ ਕਿਸ ਤਰੀਕੇ ਨਾਲ ਅੱਗੇ ਜੀਣਾ ਕਿਉਂਕਿ ਬੱਚੇ ਤਾਂ ਆਪਣੇ ਹੋ ਜਾਂਦੇ ਆ। ਕਈ ਵਾਰੀ ਬੱਚੇ ਵੀ ਅਨਫੋਰਚੁਨੇਟਲੀ ਬੱਚੇ ਵੀ ਨਹੀਂ ਠੀਕ ਨਿਕਲਦੇ ਤਾਂ ਉਹ ਹੋਰ ਵੀ ਜ਼ਿਆਦਾ ਤ੍ਰਾਸਦੀ ਹੋ ਜਾਂਦੀ, ਉਸ ਗੱਲ ਤੇ ਵੀ ਆਉਂਦੇ ਹੈਗੇ ਆ। ਤੁਹਾਡੀ ਨਿੱਜੀ ਜ਼ਿੰਦਗੀ ਦੇ ਜਿਹੜੇ ਪਹਿਲੂਆਂ ਤੇ ਜਿਹੜੀ ਜਿਹੜੀ ਵੀ ਚੀਜ਼ ਸਾਡੇ ਦਰਸ਼ਕਾਂ ਨਾਲ ਡਿਸਕਸ ਕਰਨੀ ਚਾਹੋ ਤੁਸੀਂ, ਤੇ ਤੁਹਾਡੀ ਵਾਈਫ ਦੀ ਕਦੋਂ ਕੁ ਡੈਥ ਹੋ ਗਈ ਸੀ, ਕਿਵੇਂ ਹੋਈ ਸੀ, ਤੇ ਉਹ ਤੋਂ ਬਾਅਦ ਚ ਨੈਚੁਰਲੀ ਬੰਦੇ ਨੂੰ ਬਹੁਤ ਵੱਡੀ ਮੁਸ਼ਕਲ ਆਉਂਦੀ, ਆਪਣੇ ਆਪ ਨੂੰ ਸੰਭਾਲਿਆ ਤੁਸੀਂ ਕਿਵੇਂ? ਫਿਰ ਮੈਂ ਡਿਪਟੀ ਜਨਰਲ ਮੈਨੇਜਰ ਪੰਜਾਬ ਮੈਡੀਕਲ ਬੋਰਡ ਤੋਂ ਰਿਟਾਇਰ ਹੋਇਆ ਸੀ। ਹਾਂਜੀ ਹਾਂਜੀ। 2011 ਵਿੱਚ ਤੇ ਐਗਜੈਕਟ 9 ਮਹੀਨੇ ਬਾਅਦ ਮਾਰਚ 2012 ਨੂੰ ਮੇਰੀ ਵਾਈਫ ਦੀ ਡੈਥ ਹੋ ਗਈ ਕਿਉਂਕਿ ਉਹ ਬਿਮਾਰ ਪਹਿਲਾਂ ਤੋਂ ਥੋੜੇ ਬਿਮਾਰ ਰਹਿੰਦੇ ਸੀ, ਸ਼ੂਗਰ ਸੀਗੀ ਔਰ ਕਾਫੀ ਉਹਦਾ ਟ੍ਰੀਟਮੈਂਟ ਚੱਲਦਾ ਰਹਿੰਦਾ ਸੀ ਪਰ ਉਹ ਨਹੀਂ ਮਤਲਬ ਕਰ ਸਕੇ ਅਸੀਂ ਉਹਦਾ ਪ੍ਰੋਪਰ ਇਲਾਜ, ਔਰ ਮਰਨ ਉਹਦੇ 9 ਮਹੀਨੇ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ। ਮੈਂ ਹਾਂ, ਔਰ ਮੈਂ ਮੇਰੀ ਇੱਕੋ ਇੱਕ ਬੇਟੀ, ਤੁਸੀਂ ਦੱਸਿਆ ਸੀ ਇੱਕੋ ਬੇਟੀ ਹੈ ਤੁਹਾਡੀ ਇਕੱਲੀ, ਮਤਲਬ ਯੂ ਹੈਵ ਓਨਲੀ ਡਾਟਰ ਹੈ। ਹਾਂਜੀ। ਮਤਲਬ ਮੈਂ ਉਹਨੂੰ ਮਤਲਬ ਪੜ੍ਹਾਈ ਲਿਖਾਈ ਵਾਸਤੇ ਅਡੋਪਟ ਤਾਂ ਨਹੀਂ ਕੀਤਾ ਸੀ, ਲੇਕਿਨ ਉਹਨੂੰ ਮੈਂ ਉਹਦੀ ਉਹਦਾ ਸੀਗਾ ਵੀ ਇਹਨੂੰ ਸੈੱਟ ਕਰਾਂਗਾ, ਪੜ੍ਹਾਵਾਂਗਾ, ਲਿਖਾਵਾਂਗਾ, ਇਹ ਬੁਢਾਪੇ ਜਾ ਕੇ ਮੇਰੀ ਬਣੇਗੀ, ਮੇਰੀ ਔਲਾਦ ਕੋਈ ਨਹੀਂ, ਮੇਰੀ ਔਲਾਦ। ਲੇਕਿਨ ਅਨਫੋਰਚੁਨੇਟਲੀ ਮੈਂ ਉਸ ਚੀਜ਼ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ ਤੇ ਉਹ ਲੜਕੀ ਮੈਨੂੰ ਉਹਦਾ ਸਾਥ ਨਹੀਂ ਮਿਲਿਆ ਉਹਦਾ, ਤੇ ਮੈਂ ਇਕੱਲਾ ਰਹਿ ਵਾਈਫ ਨੇ ਚਲੇ ਜਾਣ, ਮੈਂ ਬਿਲਕੁਲ ਇਕੱਲਾ ਹੋ ਗਿਆ। ਔਰ ਉਸ ਤੋਂ ਵੀ ਉੱਪਰ ਵੱਡੀ ਗੱਲ ਜਿਹੜੀ ਮੇਰੇ ਨਾਲ ਸੀ ਕਿ ਮੇਰਾ ਨਾ ਤਾਂ ਕੋਈ ਭਰਾ, ਨਾ ਭੈਣ, ਨਾ ਭਾਈ, ਨਾ ਕੋਈ ਤਾਇਆ ਚਾਚਿਆਂ ਚੋਂ ਸੀ, ਆਈ ਵਾਸ ਟੋਟਲੀ ਅਲੋਨ। ਤਾਂ ਮੈਨੂੰ ਆਲ ਅਲੋਨ ਇਨ ਦਾ ਫੈਮਿਲੀ ਹੈ, ਆਈ ਵਾਸ ਓਨਲੀ ਅਲੋਨ ਅਲੋਨ, ਮਤਲਬ ਕੋਈ ਵੀ ਨਹੀਂ ਆ, ਨਾ ਨਾਨਕਿਆਂ ਚੋਂ, ਨਾ ਦਾਦਕਿਆਂ ਚੋਂ, ਕੋਈ ਵੀ ਨਹੀਂ। ਇਸ ਕਰਕੇ ਮੈਨੂੰ ਜ਼ਿਆਦਾ ਇਸ ਚੀਜ਼ ਦਾ ਸੈਟਬੈਕ ਲੱਗੀ ਤੇ ਕਿਉਂਕਿ ਉਦੋਂ ਰਿਟਾਇਰਮੈਂਟ ਤੋਂ ਬਾਅਦ ਘਰੇ ਰਹਿਣਾ ਸੀ ਔਰ ਘਰ ਤਾਂ ਮੈਂ ਰਹਿ ਨਹੀਂ ਸਕਦਾ ਸੀ, ਬਹੁਤ ਮੈਨੂੰ ਦਿੱਕਤ ਆ ਰਹੀ ਸੀ। ਸਮਾਜ ਵਿੱਚ ਤੁਸੀਂ ਇਕੱਲੇ ਰਹਿ ਗਏ, ਸਮਾਜ ਦੇ ਵਿੱਚ ਤੁਸੀਂ ਇਕੱਲੇ ਜਾ ਨਹੀਂ ਸਕਦੇ ਕਿਸੇ ਦੇ ਘਰ, ਕੋਈ ਤੁਹਾਡੇ ਘਰੋਂ ਆ ਨਹੀਂ ਸਕਦਾ, ਤੁਸੀਂ ਆਪਣੇ ਆਪ ਨੂੰ ਅਧੂਰਾ ਮਹਿਸੂਸ ਕਰਦੇ ਹੋ, ਤੁਸੀਂ ਕਿਸੇ ਪਾਸੇ ਤੁਹਾਡਾ ਸੈੱਟ ਨਹੀਂ ਹੋ ਸਕਦੇ। ਸਮਾਜਿਕ ਤੌਰ ਤੇ ਤੁਹਾਡਾ ਸੈੱਟ ਹੋਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਲਾਈਫ ਜਿਹੜੀ ਹੈ 2 ਪਹੀਆਂ ਦੀ ਗੱਡੀ ਹੈ, ਜਦੋਂ 1 ਪਹੀਆ ਨਹੀਂ ਗੱਡੀ ਡਾਮਾ ਡੋਲ ਹੀ ਰਹਿੰਦੀ ਹੈ, ਉਹ ਕਦੇ ਦੋਵੇਂ ਪਹੀਏ ਚਾਹੀਦੇ ਔਰ ਦੋਵੇਂ ਪਹੀਏ ਸਹੀ ਸਲਾਮਤ ਚਾਹੀਦੇ ਹੈਗੇ ਚਾਹੀਦੇ ਹੈ ਜੀ। ਲੇਕਿਨ ਤੁਸੀਂ ਬੇਟੀ ਦਾ ਇੰਸੀਡੈਂਟ ਜੇ ਤੁਸੀਂ ਸ਼ੇਅਰ ਕਰਨਾ ਚਾਹੋ, ਬੱਚੇ ਹਰ ਇੱਕ ਨੂੰ ਬੜੇ ਪਿਆਰੇ ਹੁੰਦੇ, ਬੜੇ ਮਾਂ ਬਾਪ ਬੱਚਿਆਂ ਨੂੰ ਪਾਲਦੇ ਹੈਗੇ, ਖਾਸ ਤੌਰ ਤੇ ਲੜਕਿਆਂ ਦੀਆਂ ਗਲਤੀਆਂ ਨਲਾਇਕੀਆਂ ਤਾਂ ਵਿੱਚ ਵਿੱਚ ਸਮਾਜ ਵਿੱਚ ਅਸੀਂ ਸੁਣਦੇ ਰਹਿੰਦੇ, ਦੇਖਦੇ ਵੀ ਰਹਿੰਦੇ ਹੈਗੇ, ਪਰ ਲੜਕੀਆਂ ਯੂਜਲੀ ਜਿੰਨੀਆਂ ਕੁ ਮੇਰੇ ਸਰਕਲ ਵਿੱਚ, ਮੇਰੇ ਯਾਰ ਦੋਸਤ ਮਿੱਤਰ ਆਫਿਸਰ ਆ, ਕੋਈ ਪੋਲੀਟੀਸ਼ੀਅਨ ਵੀ ਆ, ਕੋਈ ਸੀਨੀਅਰ ਲੀਡਰ ਵੀ ਆ, ਜਾਂ ਬੜੇ ਅੱਛੇ ਬਿਜ਼ਨਸਮੈਨ ਵੀ ਹੈਗੇ ਆ, ਲੜਕੀਆਂ ਇਨਵੇਰੀਏਬਲੀ ਆਪਣੇ ਪੇਰੈਂਟਸ ਨੂੰ
ਬਹੁਤ ਜ਼ਿਆਦਾ ਲੁੱਕ ਆਫਟਰ ਕਰਦੀਆਂ ਹੈਗੀਆਂ। ਤੁਹਾਡੇ ਕੇਸ ਵਿੱਚ ਇਸ ਤਰ੍ਹਾਂ ਕਿਵੇਂ ਉਹ ਜ਼ਿੰਦਗੀ ਮੋੜ ਲਈ ਵੀ ਲੜਕੀ ਤੁਹਾਡੀ ਪ੍ਰੋਪਰਲੀ ਲੁੱਕ ਆਫਟਰ ਨਹੀਂ ਕਰ ਪਾਈ ਜਾਂ ਕਈ ਪਾਦੀ ਉਹ ਕੀ ਇੰਸੀਡੈਂਟ ਹੋਇਆ? ਪਰ ਸਾਹਿਬ ਇਹਦੇ ਵਿੱਚ ਕਈ ਪਹਿਲੂ ਕੰਮ ਕਰਦੇ ਆ। ਪਹਿਲੂ ਤੇ ਇਹ ਹੈਗਾ ਕਿ ਉਹ ਮੇਰੀ ਵਾਈਫ ਦੀ ਸਾਡੀ ਸੈਕਿੰਡ ਮੈਰਿਜ ਸੀ। ਅੱਛਾ ਅੱਛਾ ਹਾਂ ਅੱਛਾ ਅੱਛਾ ਮੈਰਿਜ ਦੀ ਬੇਟੀ ਸੀ। ਔਰ ਤੁਹਾਨੂੰ ਪਤਾ ਨਾ ਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਕੰਨਿਆਦਾਨ ਕਰਨਾ ਬਹੁਤ ਜ਼ਰੂਰੀ ਹੁੰਦਾ ਸਾਡੇ ਆਮ ਲੋਕਾਂ ਦੇ ਵਿੱਚ ਹੈਗਾ ਕੰਨਿਆਦਾਨ ਕਰਨਾ ਹੁੰਦਾ। ਮੈਨੂੰ ਫਿਰ ਉਹ ਲੜਕੀ ਨੀਡੀ ਲੱਗੀ, ਮੈਂ ਉਹਦੇ ਨਾਲ ਸ਼ਾਦੀ ਕਰਾ ਲਈ। ਮਤਲਬ ਪੇਰੈਂਟਸ ਨੇ ਕਰਕੇ ਉਹਨਾਂ ਨਾਲ ਮੇਰੀ ਐਡਜਸਟਮੈਂਟ ਮੈਰਿਜ ਹੋ ਗਈ। ਇਹ ਲੜਕੀ ਹੈਗੀ ਹੈ ਨੀਡੀ ਹੈ ਔਰ ਮੈਂ ਲੜਕੀ ਨੂੰ ਪੜਾਵਾਂਗਾ ਔਰ ਇਹਦੀ ਜ਼ਿੰਦਗੀ ਬਣਾਵਾਂਗਾ, ਕੰਨਿਆਦਾਨ ਕਰਾਂਗਾ, ਬਸ ਠੀਕ ਹੈ। ਤੇ ਲੇਕਿਨ ਅਨਫੋਰਚੁਨੇਟਲੀ ਇਹ ਕਹਿ ਲਓ ਕਿ ਉਸ ਲੜਕੀ ਦੇ ਮਨ ਦੇ ਵਿੱਚ ਮੇਰੇ ਪ੍ਰਤੀ ਕੋਈ, ਜਿੰਨਾ ਵੀ ਮੈਂ ਕੋਸ਼ਿਸ਼ ਕੀਤੀ ਪੜ੍ਹਾਇਆ, ਮੈਂ ਉਹਨੂੰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵੀ ਪੜ੍ਹਾਇਆ, ਉਹਨੂੰ ਵੀ ਕਰਾਈ ਉਹਨੂੰ, ਲੇਕਿਨ ਕਿਸੇ ਵੀ ਤਰੀਕੇ ਨਾਲ ਜਾਂ ਤਾਂ ਕੁਛ ਥੋੜ੍ਹਾ ਜਿਹਾ ਉਹਨਾਂ ਦੇ ਰੈਲੇਟਿਵ ਸੀਗੇ ਉਹ ਉਹਨੂੰ ਨਹੀਂ ਚੰਗੀ ਤਰ੍ਹਾਂ ਸੈੱਟ ਹੋਣ ਦੇ ਰਹੇ ਸੀ, ਜਾਂ ਮਤਲਬ ਤੁਸੀਂ ਕਹਿ ਲਓ ਕਿ ਕੁਛ ਲੋਕਾਂ ਨੇ ਮਤਲਬ ਤੇਰਾ ਬਾਪ ਫਲਾਨਾ ਹੈ, ਕਿਉਂਕਿ ਸੋਸਾਇਟੀ ਦੇ ਵਿੱਚ ਵੀ ਤੁਹਾਨੂੰ ਪਤਾ ਕਈ ਤਰ੍ਹਾਂ ਦੇ ਲੋਕ ਬੜੇ ਬੜੇ ਤਰ੍ਹਾਂ ਦੇ ਲੋਕੀ ਇਸ ਤਰ੍ਹਾਂ ਦੇ ਮਿਲਦੇ ਹੈਗੇ ਜਿਹੜੇ ਕਿ ਅਰਾਧ ਸਾਡੀ ਨੂੰ ਵੀ ਗੁੰਮਰਾਹ ਕਰਦੇ ਹੈਗੇ। ਬਿਲਕੁਲ ਠੀਕ ਹੈ। ਔਰ ਖਾਸ ਕਰਕੇ ਆਪਣੇ ਲੋਕ ਜਿਹੜੇ ਆ ਜਿਹੜੇ ਸੋ ਕਾਲਡ ਜਿਹੜੇ ਤਾਏ ਚਾਚੇ ਸਰਕਲ ਵਿੱਚ ਹੁੰਦੇ ਉਹ ਜ਼ਿਆਦਾ ਡੇਂਜਰਸ ਕਿਤੇ ਕਿਤੇ ਪ੍ਰੂਵ ਹੁੰਦੇ ਹੈਗੇ। ਇਹਦੇ ਵਿੱਚ ਨਾਨਕੇ ਵਾਲਾ ਪਾਸਾ ਜ਼ਿਆਦਾ ਮਤਲਬ ਡੇਂਜਰਸ ਰਿਹਾ ਕਿਉਂਕਿ ਉਹ ਜ਼ਿਆਦਾ ਮਤਲਬ ਸਮਝ ਰਿਹਾ। ਦੂਸਰਾ ਪਾਸਾ ਥੋੜਾ ਜਿਹਾ ਮੇਰੀ ਵਾਈਫ ਨੇ ਵੀ ਉਹਨੂੰ ਇੰਨਾ ਬਹੁਤਾ ਇਸ ਚੀਜ਼ ਨੂੰ ਸੀਰੀਅਸਲੀ ਨਹੀਂ ਲਿਆ ਕਿ ਮਤਲਬ ਬਾਪ ਨਾਲ ਆਪਣੇ ਨਾਲ ਐਡਜਸਟ ਹੋ ਸਕੇ। ਕਿਉਂਕਿ ਉਹ ਪਹਿਲੇ ਉਹਨੂੰ ਇੱਕ ਡਰ ਸੀ ਜਿਹੜੀ ਪਹਿਲੇ ਮੈਰਿਜ ਹੋਈ ਸੀ ਉੱਤੇ ਹਸਬੈਂਡ ਨੇ ਉਹਨੂੰ ਕੋਈ ਮਤਲਬ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ ਸੀ ਤੇ ਉਹਨੂੰ ਇਹ ਸੀਗਾ ਕਿਤੇ ਇੱਥੇ ਆ ਕੇ ਮੇਰੇ ਨਾਲ ਵੀ ਦੁਬਾਰਾ ਇਹ ਚੀਜ਼ ਨਾ ਵਾਪਰੇ। ਆਪਣੀ ਇਨਸਿਕਿਉਰਿਟੀ ਸੀ, ਮਤਲਬ ਇਨਸਿਕਿਉਰਿਟੀ ਸੀਗੀ। ਇਸੇ ਕਰਕੇ ਮੈਂ ਜਦੋਂ ਘਰ ਬਣਾਇਆ ਉਹਦੇ ਨਾਂ ਤੇ ਬਣਾਇਆ ਤਾਂ ਕਿ ਸਿਕਿਉਰ ਹੋਵੇ। ਜ਼ਿੰਦਗੀ ਬਸਰ ਹੁੰਦੀ ਰਹੇ। ਹਾਂਜੀ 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 ਠੀਕ ਠੀਕ ਨੂੰ ਮੈਂ ਮਤਲਬ ਇਸ ਪੱਖੋਂ ਵੀ ਸਿਕਿਉਰ ਕਰਨ ਦੀ ਕੋਸ਼ਿਸ਼ ਕੀਤੀ ਔਰ ਅਗਲੀ ਔਲਾਦ ਵੀ ਨਹੀਂ ਅਸੀਂ ਕੋਸ਼ਿਸ਼ ਕੀਤੀ ਅਗਲੀ ਔਲਾਦ ਵੀ ਕੋਈ ਲਈ ਜਾਵੇ ਠੀਕ ਨਾ। ਮਤਲਬ ਇਹ ਕੁਛ ਮੇਰੇ ਮਨ ਚ ਆ ਗਿਆ ਵੀ ਬਸ ਇੱਕ ਬੇਟੀ ਹੈਗੀ ਆ ਇਸੀ ਨੂੰ ਮਤਲਬ ਅਸੀਂ ਪਾਲਾਂਗੇ ਠੀਕ ਹੈ। ਹਾਂਜੀ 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 ਮੰਨ ਲਓ ਜਿਹੜੀ ਤੁਸੀਂ ਦੱਸ ਰਹੇ ਸੀ ਵੀ ਉਹਨੇ ਤੁਹਾਡੀ ਬੇਟੀ ਨੇ ਤੁਹਾਨੂੰ ਨਗਲੈਕਟ ਕਰਨਾ ਕਿਉਂ ਸ਼ੁਰੂ ਕਰ ਦਿੱਤਾ, ਕੀ ਇੰਸੀਡੈਂਟਸ ਹੋਏ, ਅੱਜ ਕੱਲ ਕਿਹੋ ਜਿਹੇ ਤੁਹਾਡੇ ਰਿਲੇਸ਼ਨ ਹੈ, ਕੋਈ ਬੋਲ ਚਾਲ ਹੈ ਕਿ ਜਾਂ ਇਟ ਇਜ਼ ਆਲ ਡੈਡ ਲੋਕ? ਜਦ ਤੱਕ ਮੈਰਿਜ ਨਹੀਂ ਹੋਈ ਸੀ ਤਦ ਤੱਕ ਤਾਂ ਉਹ ਠੀਕ ਸੀ, ਤਦ ਤੱਕ ਤਾਂ ਉਹ ਸੀ ਪੜ੍ਹਦਾ ਸੀ ਪੜ੍ਹਾਉਂਦੇ ਸੀ। ਉਹਦਾ ਮੈਂ ਬਰਥਡੇ ਵੀ ਜਾ ਕੇ ਜੇ ਮਨਾਉਣਾ ਤਾਂ ਸਰਵਿਸ ਕਲੱਬ ਮਨਾਉਣਾ ਜਾਂ ਕੁੱਲੂ ਮਨਾਲੀ ਜਾ ਕੇ ਉਹ ਬੱਚੇ ਨੂੰ ਬਹੁਤ ਪਿਆਰ ਕੀਤਾ। ਬੇਟੀ ਦਾ ਕੁਛ ਆਪਣਾ ਕੁਛ ਰੋਲ ਏਦਾਂ ਦਾ ਸੀ ਕਿ ਉਹ ਜਿੱਥੇ ਵਿਆਹੀ ਉੱਥੇ ਉਹ 2 ਮਹੀਨੇ ਬਾਅਦ ਹੀ ਤਲਾਕ ਲੈ ਲਿਆ। ਮੈਨੂੰ ਸਮਝ ਨੀ ਆਈ ਉਸ ਚੀਜ਼ ਦੀ ਵੀ ਮਤਲਬ ਇਹ ਤਲਾਕ ਕਿਉਂ ਹੋਇਆ, ਜਦਕਿ ਫੈਮਿਲੀ ਬਹੁਤ ਤਕੜੀ ਸੀ, ਕੋਈ ਐਸੀ ਗੱਲ ਨਹੀਂ ਸੀ। ਦਿੱਲੀ ਸੈਟਲਡ ਸੀ, ਉਹਨਾਂ ਦਾ ਆਪਣਾ ਬਿਜ਼ਨਸ ਸੀ, ਲੇਕਿਨ ਉਹ ਮਹੀਨੇ ਵਿੱਚ ਉਹ ਤਲਾਕ ਲੈ ਲਿਆ। ਮੈਨੂੰ ਮਜਬੂਰਨ ਉਹ ਤਲਾਕ ਦੇ ਵਿੱਚ ਸ਼ਾਮਲ ਹੋਣਾ ਪੈ ਗਿਆ, ਜਦਕਿ ਮੈਂ ਦਿਲੋਂ ਨਹੀਂ ਸੀ ਚਾਹੁੰਦਾ। ਬਹੁਤ ਸਮਝਾਇਆ ਪਰ ਕਿਉਂਕਿ ਦੇਖੋ ਸ਼ੁਰੂ ਵਿੱਚ ਹਰ ਇੱਕ ਕਿਤੇ ਕਿਤੇ ਮੈਰਿਡ ਲਾਈਫ ਵਿੱਚ ਟੀਟਿੰਗ ਪ੍ਰੋਬਲਮਸ ਆ ਸਕਦੀਆਂ ਹੈਗੀਆਂ, ਥੋੜੀ ਥੋੜੀ ਐਡਜਸਟਮੈਂਟ ਦਾ ਮਾਮਲਾ ਹੁੰਦਾ ਹੈਗਾ। ਉਹ ਇੱਕ ਬੜੇ ਮਤਲਬ ਸਿਆਣੇ ਬੰਦਿਆਂ ਨੂੰ ਵਿੱਚ ਪਾ ਕੇ ਇਹ ਸੋਲਵ ਕੀਤਾ ਜਾ ਸਕਦਾ ਹੈਗਾ, ਉਹਦੀ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਸੋਲਵ ਨਹੀਂ ਕਰ ਪਾਏ ਤੁਸੀਂ ਮੇਰੇ ਖਿਆਲ? ਉਹ ਬੜੀ ਕੋਸ਼ਿਸ਼ ਕੀਤੀ ਜੀ, ਜਿਹੜੇ ਮੇਰੇ ਦੋਸਤ ਸੀਗੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਪੈਚ ਅਪ ਹੋ ਜਾਏ। ਅੱਛਾ, ਲੇਕਿਨ ਕੁਛ ਇਹੋ ਜਿਹੇ ਹਾਲਾਤ ਹੋ ਗਏ, ਮੈਂ ਬਹੁਤੇ ਨਹੀਂ ਡਿਟੇਲ ਚ ਕਹਿ ਸਕਦਾ। ਚਲੋ ਖੈਰ, ਜਿੰਨਾ ਕਿ ਤੁਸੀਂ ਦੱਸਣਾ ਚਾਹੁੰਦੇ ਹੋ ਉਹ ਮਤਲਬ ਨਹੀਂ ਮੈਚੁਰ ਹੋਇਆ ਉਹ ਵੀ, ਉਹ ਮੇਰੇ ਹੱਥੋਂ ਵੀ ਬਾਤ ਗਲਤ ਚਲੀ ਗਈ ਸੀਗੀ। ਫਿਰ ਉਸ ਤੋਂ ਬਾਅਦ ਉਹ ਤਲਾਕ ਲੈਣਾ ਪਿਆ ਤੇ ਤਲਾਕ ਤੋਂ ਬਾਅਦ ਹਾਲਾਤ ਇੰਨੇ ਵਿਗੜ ਗਏ ਕਿ ਮੈਂ ਵੀ
में भी परेशान होना शुरू हो गया। फिर घर का सारा सारा हो गया, अपसेट हो गया क्योंकि पैसा काफी। उस तो बाद थोड़े चिर बाद ही, दो तीन साल बाद ही मुड़के फिर दूसरी मैरिज की थी। अच्छा, वो भी नहीं फिर सेट बैठी। अच्छा, फिर तीसरी मैरिज वो कुड़ी ने अपनी मर्जी नाल ही, नहीं सी पता लगता बच्चे की करदे, तुहानू पता है चीजां मां नू ज्यादा पता हुंदा, मां दस सकदी है वी आ चीज हैगी। हां, लेडीज घर हुंदियां हैगियां ना। हां बिल्कुल ठीक है। रोल जिहड़ा बहुत जरूरी हुंदा सही बाप नू दसणा ਵੀ ਇਹ ਬੱਚਾ ਕਿੱਧਰ ਜਾ ਰਿਹਾ, ਅਗਰ ਨਹੀਂ ਪਤਾ ਲੱਗਦਾ। ਹਾਂ, ਇਹ ਮੈਂ ਕਈ ਵੈਸੇ ਬਹੁਤ ਅਮੀਰ ਫੈਮਲੀਆਂ ਵੀ ਮੈਂ ਤਬਾਹ ਹੁੰਦੀਆਂ। ਮੇਰਾ ਇੱਕ ਦੋਸਤ ਆ, ਮੈਂ ਤੁਹਾਡੀ ਨੌਲੇਜ ਲਈ ਦੱਸਦਾ, ਉਹ ਬਹੁਤ ਵੱਡਾ ਲੁਧਿਆਣੇ ਦਾ ਇੰਡਸਟਰੀਅਲਿਸਟ ਸੀ, ਉਹ ਬਹੁਤ ਵੱਡਾ ਪੋਲੀਟੀਸ਼ੀਅਨ ਵੀ ਹੈਗਾ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਹੈਗਾ। ਤੇ ਉਹਦੀ ਵਾਈਫ ਸੀ, ਉਹਨਾਂ ਦਾ ਇਕੱਲਾ ਇਕੱਲਾ ਬੇਟਾ ਸੀ। ਤੇ ਉਹ ਇੱਕ ਵਾਰੀ ਮੇਰੇ ਕੋਲ ਆਏ ਜਲੰਧਰ, ਮੈਨੂੰ ਕਹਿੰਦੇ ਜੀ ਮੇਰੀ ਵਾਈਫ ਨੇ ਮੇਰਾ ਬੇਟਾ ਸਪੋਇਲ ਕਰ ਦਿੱਤਾ। ਮੈਂ ਤਾਂ ਆਪਣੀਆਂ ਫੈਕਟਰੀਆਂ ਚਲਾਉਂਦਾ ਰਿਹਾ, ਉਹ ਕਰੋੜਪਤੀ ਨਹੀਂ ਅਰਬਪਤੀ ਤੋਂ ਵੀ ਉੱਪਰ ਹੀ ਆ, ਪਤਾ ਨਹੀਂ ਕਿੰਨੇ ਅਰਬ ਦਾ ਮਾਲਕ ਹੈਗਾ। ਪਰ ਕਹਿੰਦਾ ਮੈਨੂੰ ਉਦੋਂ ਪਤਾ ਲੱਗਾ ਜਦੋਂ ਮੇਰਾ ਬੇਟਾ ਹਾਰਡ ਕੋਰ ਡਰੱਗ ਅਡਿਕਟ ਬਣ ਚੁੱਕਿਆ ਸੀ। ਕਹਿੰਦਾ ਵੀ ਮੇਰੀ ਵਾਈਫ ਨੇ ਕਹਿੰਦਾ ਮੈਨੂੰ ਦੱਸਿਆ ਨਹੀਂ ਹੈਗਾ। ਇਸ ਤਰ੍ਹਾਂ ਕਿਤੇ ਕਿਤੇ ਸੁਣਨ ਨੂੰ ਮਿਲਦਾ ਹੈਗਾ। ਹਾਂਜੀ, ਇਹੀ ਇੱਕ ਸਭ ਤੋਂ ਵੱਡਾ ਫੈਕਟਰ ਇਹ ਹੈ ਕਿ ਮਾਂ ਦਾ ਰੋਲ ਜਿਹੜਾ ਹੈਗਾ ਉਹ ਆਪਣੇ ਪਾਰਟਨਰ ਨਾਲ ਜ਼ਰੂਰ ਸ਼ੇਅਰ ਕਰੇ ਕਿ ਬੱਚਾ ਕਿੱਧਰ ਜਾ ਰਿਹਾ। ਹਾਂ ਬਿਲਕੁਲ ਬਿਲਕੁਲ, ਤਾਂ ਕਿ ਉਹਦੇ ਕਰੈਕਟਿਵ ਸਟੈਪਸ ਲਏ ਜਾਣ ਜੇ ਉਹ ਕਰਨੇ ਬੱਚੇ ਦੀ ਵੈਲਫੇਅਰ ਲਈ, ਕਿਉਂਕਿ ਮਾਂ ਦੀ ਪ੍ਰੋਟੈਕਸ਼ਨ ਜਿਹੜੀ ਹੈ ਬੱਚੇ ਲਈ, ਖਾਸ ਕਰਕੇ ਲੜਕੀ ਲਈ ਬਹੁਤ ਵੱਡੀ ਹੁੰਦੀ ਹੈ। ਹਾਂਜੀ ਹਾਂਜੀ, ਉਹ ਮਾਂ ਦੀ ਸ਼ੈਲਟਰ ਲੈ ਕੇ ਜੋ ਵੀ ਉਹ ਹੋ ਰਿਹਾ ਸੀ ਉਹ ਮੈਨੂੰ ਨਹੀਂ ਸੀ ਪਤਾ ਲੱਗ ਰਿਹਾ। ਲੇਕਿਨ ਸਭ ਤੋਂ ਗੱਲ ਇਹ ਸੀ ਕਿ ਉਹ ਮਾਂ ਨੂੰ ਵੀ ਤੰਗ ਕਰਦੀ ਸੀ, ਲੇਕਿਨ ਮਾਂ ਡਰਦੀ ਫਿਰ ਮੇਰੇ ਨਾਲ ਗੱਲ ਨਹੀਂ ਸੀ ਕਰਦੀ, ਕਿਉਂਕਿ ਬਾਅਦ ਚ ਮੈਨੂੰ ਸਾਰਾ ਪਤਾ ਲੱਗਿਆ ਵੀ ਆਹ ਚੀਜ਼ਾਂ ਹੁੰਦੀਆਂ ਸੀਗੀਆਂ, ਲੋਕ ਤਾਂ ਬਾਅਦ ਚ ਗੱਲਾਂ ਕਰਦੇ ਆ। ਲੇਕਿਨ ਮੈਂ ਜਿੱਥੇ ਤੱਕ ਸਮਝਦਾ ਕਿ ਜ਼ਿਆਦਾ ਜ਼ਿਆਦਾ ਜਿਹੜਾ ਕਸੂਰ ਹੈਗਾ ਮਾਂ ਦਾ, ਔਰ ਉਸ ਤੋਂ ਬਾਅਦ ਬੇਟੀ ਦਾ ਵੀ ਹੈ ਵੀ ਪੜ੍ਹ ਲਿਖ ਕੇ ਵੀ ਉਹ ਆਪਣੇ ਆਪ ਨੂੰ ਨਹੀਂ ਮਤਲਬ ਆਪਣੇ ਆਪ ਸੰਭਾਲਿਆ, ਉਹਨੇ ਠੀਕ ਨਹੀਂ ਰੱਖਿਆ, ਔਰ ਬਾਪ ਦੀ ਬਾਪ ਪ੍ਰਤੀ ਉਹਨੇ ਆਪਣੀ ਡਿਊਟੀ ਨਹੀਂ ਸਮਝੀ ਜਾਂ ਸਮਝਿਆ ਨਹੀਂ, ਬਾਪ ਨੂੰ ਚੰਗੀ ਤਰ੍ਹਾਂ ਸਮਝਿਆ ਨਹੀਂ ਉਹਨੇ। ਕਈ ਵਾਰੀ ਅਕਸਰ ਸੁਣਨ ਵਿੱਚ ਆਉਂਦੇ ਆ, ਮੈਂ ਲੜਕਿਆਂ ਦੇ ਕੇਸ ਬੜੀ ਸੁਣਿਆ ਹੈਗਾ, ਉਹ ਜਿਹੜੇ ਲੜਕੇ ਆ ਉਹ ਆਪਣੇ ਪੇਰੈਂਟਸ ਦੀ ਪ੍ਰੋਪਰਟੀ ਵੱਲ ਉਹਨਾਂ ਦੀ ਅੱਖ ਹੁੰਦੀ, ਪੈਸੇ ਵੱਲ ਹੁੰਦੀ ਹੈਗੀ ਆ। ਕਈ ਦਾਦਾ ਅੱਜ ਕੱਲ੍ਹ ਮਟੀਰੀਅਲ ਜਵਾਨਾ ਹੈਗਾ, ਕਿਤੇ ਕਿਤੇ ਕੇਸਿਸ ਵਿੱਚ ਲੜਕੀਆਂ ਦੇ ਕੇਸਿਸ ਵਿੱਚ ਵੀ ਇੱਦਾਂ ਦੇ ਇੰਸੀਡੈਂਟਸ ਲੋਕੀ ਮੇਰੇ ਨਾਲ ਸ਼ੇਅਰ ਕਰਦੇ ਰਹਿੰਦੇ ਹੈਗੇ। ਤੁਹਾਡੇ ਕੇਸਿਸ ਵਿੱਚ ਤਾਂ ਨਹੀਂ ਇਸ ਤਰ੍ਹਾਂ ਦਾ ਕੁਛ ਹੋਇਆ? ਭਾਰਤ ਸਾਹਿਬ, ਹਾਂ ਇਹ ਜ਼ਰੂਰ ਮੈਂ ਦੱਸਾਂਗਾ ਕਿ ਜਦੋਂ ਤੀਸਰੀ ਮੈਰਿਜ ਸੈਕਿੰਡ ਮੈਰਿਜ ਜਦੋਂ ਕੀਤੀ ਉਹ ਤਾਂ ਖੈਰ ਬਿਲਕੁਲ ਹੀ ਨਾਲ ਹੀ ਹੁੰਦੇ ਆ, ਸਾਰੀ ਹਕੂਮਤ ਬੰਦ ਹੋ ਗਈ ਜਿਹੜੀ, ਮਤਲਬ ਇਹ ਜਿਹੜੀਆਂ ਸ਼ਾਦੀਆਂ ਕਰਨ ਵਾਲੇ ਚੱਕਰ ਦੇ ਵਿੱਚ ਮੈਂ ਪਾਗਲ ਹੋ ਗਿਆ ਸੀਗਾ। ਅੱਛਾ ਅੱਛਾ, ਹਾਂਜੀ, ਇਹ ਕੀ ਹੋ ਰਿਹਾ ਵੀ ਇਹ ਕੀ ਹੋ ਰਿਹਾ ਤਾਂ ਹੁੰਦੀ ਹੈ, ਜਦੋਂ ਬੱਚਾ ਸੈੱਟ ਨਹੀਂ ਹੋ ਰਿਹਾ ਤੇ ਕੀ ਹੋ ਰਿਹਾ ਹੈ। ਤੀਸਰੀ ਜਦੋਂ ਕੀਤੀ ਉਹ ਮੁੰਡਾ ਡਰੱਗ ਅਡਿਕਟਡ ਨਿਕਲਿਆ, ਉਹਨਾਂ ਨੇ ਆਪਣੀ ਮਰਜ਼ੀ ਦੀ ਸ਼ਾਦੀ ਕੀਤੀ ਆਪਣੀ ਮਰਜ਼ੀ ਨਾਲ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਦੋਂ ਇਹ ਲੜਕਾ ਦੇਖਿਆ, ਮੈਂ ਉਹਨਾਂ ਕਿਹਾ ਵੀ ਪਹਿਲੇ ਸੈੱਟ ਹੋ ਜਾਓ, ਠੀਕ ਹੈ ਨਾ, ਅੱਛਾ ਕੰਮ ਕਰੋ ਕਿਤੇ ਸੈੱਟ ਹੋ ਜਾਓ ਜ਼ਿੰਦਗੀ ਦੇ ਵਿੱਚ। ਲੜਕੇ ਨੂੰ ਕਿਉਂ ਰੀਹੈਬਿਲਿਟੇਟ ਕਰਾ ਦੇਣਾ ਸੀ? ਅੱਜ ਕੱਲ ਡਰੱਗ ਡਿਟੈਕਸ਼ਨ ਸੈਂਟਰ ਸੁੰਟਰ ਬਹੁਤ ਹੈਗੇ ਆ। ਦੇਖੀ ਪ੍ਰੋਬਲਮ ਇਹ ਆ ਕਿ ਇੱਕ ਮੰਨੇ ਕੋਈ ਤਦੀ ਆ ਨਾ। ਹਾਂ ਅੱਛਾ ਅੱਛਾ, ਹਾਂ ਮੰਨੇ ਕਰਦਾ ਤਦੀ ਤਾਂ ਕੋਈ ਕੋਈ ਇਲਾਜ ਲੱਭਿਆ ਜਾ ਸਕਦਾ ਨਾ। ਪਰ ਸਾਹਿਬ ਮੈਂ ਹੁਣ ਕਿਸੇ ਨੂੰ ਚੱਕੇ ਨਾਲ ਤਾਂ ਬਿਠਾਇਆ ਨਹੀਂ ਨਾ ਜਾ ਸਕਦਾ। ਚੋਰ ਵੀ ਹੋਵੇ ਤੇ ਚਤਰ ਵੀ ਹੋਗੇ ਫਿਰ ਕੀ ਕਰੋਗੇ ਤੁਸੀਂ, ਹੈ ਨਾ, ਉਸ ਉਹ ਪ੍ਰੋਬਲਮ ਆ ਜਾਂਦੀ ਹੈ। ਅੱਛਾ, ਫਿਰ ਜਾਂ ਤਾਂ ਕੋਈ ਅੱਗਿਓਂ ਪਿੱਛੋਂ ਸਾਥ ਵੀ ਮਿਲੇ, ਜਾਂ ਮਤਲਬ ਮਦਰ ਕਹੇ, ਜਾਂ ਮਤਲਬ ਲੜਕੀ ਕਹੇ ਵੀ ਹਾਂ ਜੀ ਠੀਕ ਹੈ ਇਹ ਕਰਦੇ ਆ। ਉਹ ਤਾਂ ਗੱਲ ਮੇਰਾ ਮੇਰੇ ਇਕੱਲੇ ਦਾ ਤਾਂ ਨਹੀਂ ਨਾ ਉਹਦੇ ਚ ਰੋਲ, ਮਤਲਬ ਤੇ ਉਹ ਮੁੰਡੇ ਨੇ ਵੀ, ਉਹਦੇ ਮੁੰਡੇ ਚ ਸੀਗਾ ਵੀ ਮੈਂ ਨਸ਼ੇ ਕਰਦਾ, ਮੈਂ ਵੀ ਕੁਛ ਇਹੀ ਜਗ੍ਹਾ ਦੀ ਮਤਲਬ ਵਿਆਹ ਕਰਾ ਲਵਾਂ ਜਿੱਥੇ ਮੈਨੂੰ ਬਣਿਆ ਬਣਾਇਆ ਸਾਰਾ ਕੁਛ ਮਿਲ ਜਾਏ, ਜੋ ਮੈਨੂੰ ਬਾਅਦ ਜੋ ਮੈਂ ਹੁਣ ਕਰ ਰਿਹਾ। ਮਤਲਬ ਆਮ ਭਾਸ਼ਾ ਵਿੱਚ ਪ੍ਰਾਪਰਟੀ ਤੇ ਨਿਗਾਹ ਸੀ ਉਹਦੀ, ਮਤਲਬ ਇਹ ਸੀਗਾ ਕਿ ਮੈਨੂੰ ਬਣਿਆ ਬਣਾਇਆ ਸਾਰਾ ਕੁਛ ਮਿਲ ਜਾਏਗਾ ਕਿਉਂਕਿ ਇਕੱਲੀ ਇਕੱਲੀ ਹੈਗੀ ਹੈ। ਤੇ ਪਰ ਮੇਰੇ ਮਨ ਚ ਇਹ ਸੀਗਾ ਕਿ ਹੈ ਸਾਰਾ ਇਹਨਾਂ ਦਾ, ਠੀਕ ਹੈ ਨਾ, ਹੈ ਸਾਰਾ ਜਦੋਂ ਵਾਈ ਵੀ ਸੀ ਉਦੋਂ ਵੀ ਸੀਗਾ ਵੀ ਹੈ ਤਾਂ ਇਹਨਾਂ ਦਾ ਹੀ, ਲੇਕਿਨ ਇਹ ਸੈੱਟ ਹੋਣ ਆਪਣੇ ਲਾਈਫ ਦੇ ਵਿੱਚ, ਦੇਖਣ ਵੀ ਕਿਸ ਤਰੀਕੇ ਨਾਲ ਲਾਈਫ ਦੇ ਸੈੱਟ ਹੋਣਾ ਚਾਹੀਦਾ, ਬਾਕੀ ਤਾਂ ਇਹਨਾਂ ਦਾ ਹੀ ਆ, ਜਦੋਂ ਵੀ ਮਿਲਣਾ ਇਹਨਾਂ ਨੂੰ ਮਿਲਣਾ, ਹੋਰ ਤਾਂ ਕੋਈ ਹੈ।
ਜਿੰਨੀ ਦੇਰ ਤੇ ਪੇਰੈਂਟ ਦਿੰਦੇ ਆ ਉਹ ਤੋਂ ਬਾਅਦ ਚ ਜੋ ਕੁਛ ਵੀ ਪ੍ਰੋਪਰਟੀ ਪੈਸਾ ਸਾਰਾ ਬੱਚਿਆਂ ਦਾ ਹੀ ਹੈ, ਇਟ ਇਜ਼ ਨੈਚੁਰਲੀ ਅੰਡਰਸਟੂਡ। लेकिन जो एदी डेथ हुई वाइफ दी, सब तो बड़ा दुख मैंने इस चीज का परस लग रहा कि उस वेले मैनू सपोर्ट सी दे बेटी दी। अच्छा अच्छा हाँ, मतलब लाश पई है और मैं कला जहां मतलब गांडी लोग है गया लेके जाना, बंदा बहुत लोनलीनेस ਹੁੰਦੀ ਟੁੱਟ ਜਾਂਦਾ ਹੈਗਾ ਆਮ ਪਾਸਾ ਵਿੱਚ ਗਈ ਹੈ। ਹਾਂਜੀ ਹਾਂਜੀ। ਪਰ ਇਹ ਜਦੋਂ ਮਤਲਬ ਬਿਮਾਰ ਸੀ ਇਹਨੇ ਕੀ ਕੀਤਾ, ਮਤਲਬ ਉਹਦੇ ਮਰਨ ਤੋਂ 2-4 ਦਿਨ ਮਤਲਬ 3 ਮਾਰਚ ਨੂੰ ਡੈਥ ਹੋਈ, 3 ਜੂਨ ਨੂੰ ਡੈਥ ਹੋਈ, 27-28 ਮਈ ਨੂੰ ਇਹ ਮਤਲਬ ਆਪਣਾ ਸਮਾਨ ਕਿਤੇ ਮੈਂ ਸਮਾਨ ਚੱਕ ਕੇ ਲੈ ਜਾਣਾ, ਪਹਿਲੇ ਸਾਡੇ ਕੋਲ ਹੀ ਸੀ ਰਹਿੰਦੀ। अच्छा, ਉਹ ਸਮਾਨ ਜਦੋਂ ਟਰੱਕ ਲੈਣ ਦਾ ਖਾਲੀ ਕਰਕੇ ਮੈਂ ਉਹਦੇ ਟੁੱਟ ਗਿਆ ਪਈ ਆ ਵੀ ਉਹ ਬਿਮਾਰ ਪਈ ਹੈ ਇਸ ਵੇਲੇ, ਉਹ ਲੜ ਰਹੀ ਹੈ ਆਪਣੀ ਜ਼ਿੰਦਗੀ ਨਾਲ ਨਾ, ਕਿ ਤੂੰ ਨਾ ਜਾ। ਹਾਂਜੀ ਨਾ, ਉਹ ਨਹੀਂ ਮੰਨੀ ਉਹਨੇ ਨਾ ਆਪਣਾ ਸਾਰਾ ਜੋ ਵੀ ਜਿੱਦਾਂ ਵੀ ਕਰਦੇ ਵੀ ਜਿੰਨਾ ਵੀ ਚਾਹੁੰਦੀ ਸੀਗੀ ਉਹ ਫੋਨ ਭਰ ਕੇ ਟਰੱਕ ਲੈ ਗਈ। ਮੈਂ ਵਾਈਫ ਨੂੰ ਕਹਿੰਦਾ ਰਿਹਾ ਵੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ ਯਾਰ, ਠੀਕ ਹੈ ਜਿੱਦਾਂ ਉਹ ਕਰਦੀ ਹੈ ਤੂੰ ਨਾ ਇਹਨਾਂ ਚੀਜ਼ਾਂ ਵੱਲ ਨਾ ਜਾ, ਵੀ ਠੀਕ ਆ ਆ ਜਾਏਗੀ ਵਾਪਸ ਜੇ ਜੋ ਵੀ ਹੈਗਾ, ਤੂੰ ਜਾਂਦੀ ਤਾਂ ਹੁਣ ਜਾਣਦੀ, ਤੂੰ ਆਪਣੇ ਦਿਮਾਗ ਤੇ ਨੰਬਰ ਤੱਕ ਬਿਮਾਰ ਹੋ ਗਈ। ਪਤਾ ਲੱਗਿਆ ਵੀ ICU ਚਲੇ ਗਏ, ਅਸੀਂ ਫੋਨ ਕੀਤਾ ਕਿ ਹੁਣ ਤਾਂ ICU ਚਲੇ ਗਏ ਵੀ ਤੂੰ ਆ ਜਾ, ਤਾਂ ਨਹੀਂ ਆਈ। ਤੇ ਉਸ ਲਈ ਵੀ ਸੀਗਾ ਵੀ ਚਲੋ ਬੱਚਾ ਕੋਲ ਹੋਵੇ ਤਾਂ ਠੀਕ ਹੈ, ਲੇਕਿਨ ਜਦੋਂ ਡੈਥ ਹੋਈ ਆ ਫਿਰ ਦੂਸਰੇ ਦਿਨ ਉਹ ਆਈ ਤੇ ਆਈ ਤੇ ਮਤਲਬ ਮੇਰੇ ਨਾਲ ਕੋਈ ਗੱਲ ਨੀ ਕੀਤੀ ਉਹਨੇ ਮੇਰੇ ਨਾਲ ਨਾ, ਤਾਂ ਮਤਲਬ ਜਿੱਦਾਂ ਮਿਲਣਾ ਹੁੰਦਾ ਵੀ ਪਾਪਾ ਇੱਦਾਂ ਹੋ ਗਿਆ, ਜੇ ਕੋਈ ਇਹੋ ਜਿਹਾ ਨਹੀਂ ਹੋਇਆ ਮੇਰੇ ਨਾਲ, ਤੇ ਮੈਂ ਹੋਰ ਵੀ ਜ਼ਿਆਦਾ ਹੋ ਗਿਆ ਮੇਰਾ ਦੇਖ ਕੇ, ਸਾਰਾ ਜੋ ਸੀਗਾ ਵੀ ਉਹ ਵੀ ਨੀ ਮਤਲਬ ਚੰਗੀ ਤਰ੍ਹਾਂ ਕੰਮ ਕਰ ਰਿਹਾ। ਉਸ ਤੋਂ ਬਾਅਦ ਕੀ ਕੀਤਾ ਵੀ ਅੱਜੇ ਡੇਰਾ ਲਾ ਲਓ ਘਰ ਦੇ ਵਿੱਚ। ਅੱਛਾ ਅੱਛਾ, ਇਹਨਾਂ ਦੀ ਪਲਾਨ ਗਏ ਸੀ ਬੰਦੇ ਨੂੰ ਹੋਸ਼ ਨੀ ਹੁੰਦੇ ਕਿਉਂਕਿ ਕੱਲਾ ਸੀ। ਫਿਰ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਮਤਲਬ ਕਬਜ਼ਾ ਕਰਨ ਵਾਲੀ ਕੋਸ਼ਿਸ਼ ਕਰ ਰਿਹਾ, ਹੋਰ ਨੀ ਕੁਛ ਵੀ ਹੈਗਾ ਨਾ, ਮੁੰਡਾ ਤਾਂ ਕਮਾਈ ਨੀ ਕਰਦਾ, ਕੰਮ ਤਾਂ ਕਰਦਾ ਨੀ। ਤੇ ਉਸ ਤੋਂ ਬਾਅਦ ਮੈਨੂੰ ਕਹਿੰਦੀ ਮੈਨੂੰ ਇੰਨੇ ਕੁ ਪੈਸੇ ਚਾਹੀਦੇ ਆ ਤੇ ਮੈਂ ਚਲਾ ਜਾਊਂਗੀ। ਜਦੋਂ ਮਤਲਬ ਸਾਰਾ ਕੁਛ ਹੋ ਗਿਆ ਫਿਰ ਮੇਰੇ ਕੋਈ ਦੋਸਤ ਪਏ ਵਿੱਚ ਕੁਛ ਲੈ ਦੇ ਕੇ ਉਹ ਚਲੇ ਗਈ, ਕਿਉਂਕਿ ਮੈਂ ਰੱਖ ਨਹੀਂ ਸਕਦਾ ਸੀਗਾ ਕੋਲ, ਮੈਂ ਕਿੰਨਾ ਕੁ ਕਰਦਾ ਕਿਉਂਕਿ ਕੰਮ ਤਾਂ ਕਰਦਾ ਨਹੀਂ ਸੀਗਾ ਮੁੰਡਾ ਉਹ। ਚਲੋ ਮੈਂ ਮਦਦ ਤਾਂ ਕਰਨੀ ਚਾਹੁੰਦਾ ਸੀਗਾ, ਲੇਕਿਨ ਜਦੋਂ ਮੇਰੇ ਕੋਲ ਹਰ ਵੇਲੇ ਇਹੀ ਸੀਗਾ ਕਿ ਕਿਸੇ ਤਰ੍ਹਾਂ ਦਾ ਵੀ ਨੁਕਸਾਨ, ਮੈਨੂੰ ਕਹਿੰਦੇ ਵੀ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਪਹੁੰਚਾ ਸਕਦੇ ਆ ਤੁਹਾਨੂੰ, ਇਹ ਹੁਣ ਮੈਨੂੰ ਇਹ ਆ ਗਈ ਸੀਗੀ ਵੀ ਨੁਕਸਾਨ ਪਹੁੰਚਾ ਸਕਦੇ। ਔਰ ਮੈਂ ਗੱਲਾਂ ਵੀ ਸੁਣਦਾ ਸੀਗਾ ਕਿ ਬਾਅਦ ਚ ਬਜ਼ੁਰਗਾਂ ਦਾ ਕੀ ਹਾਲ ਹੁੰਦਾ ਘਰ ਦੇ ਵਿੱਚ, ਮਤਲਬ ਕੀ ਪਤਾ ਲੱਗਦਾ ਖਾਣ ਪੀਣ ਦੇ ਵਿੱਚ ਜਾਂ ਕੁਛ ਵੀ ਹੈਗਾ, ਬਹੁਤਾ ਲੋਕਾਂ ਨੇ ਮੈਨੂੰ ਇਹ ਦੇਖੋ ਅੱਜ ਕੱਲ ਕਲਯੁਗ ਹੈਗਾ, ਜਦੋਂ ਇੰਟੈਂਸ਼ਨ ਗਲਤ ਕਿਸੇ ਦੀ ਹੋ ਜਾਵੇ ਫਿਰ ਹਰ ਚੀਜ਼ ਪੋਸੀਬਲ ਹੈਗੀ ਆ, ਮਤਲਬ ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਹੈਗਾ। ਹਾਂਜੀ, ਖਾਣਾ ਪੀਣਾ ਤਾਂ ਉਹਨਾਂ ਦੇ ਹੱਥੋਂ ਹੀ ਹੁੰਦਾ ਸੀਗਾ ਵੀ ਜੇ ਕੋਈ ਕਰਨਾ ਤਾਂ। ਮੈਨੂੰ ਬਹੁਤਿਆਂ ਲੋਕਾਂ ਨੇ ਕਿਹਾ ਵੀ ਬੈਂਸ ਸਾਹਿਬ ਇਹ ਚੀਜ਼ ਦਾ ਤੁਸੀਂ ਧਿਆਨ ਰੱਖੋ ਵੀ ਕਿਸੇ ਵੇਲੇ ਕੁਛ ਵੀ ਕਰ ਸਕਦੀ ਹੈ। ਫਿਰ ਮੈਂ ਦੋਸਤਾਂ ਨੇ ਕਿਹਾ, ਮੈਂ ਕਿਹਾ ਯਾਰ ਵੀ ਮੈਂ ਵਿੱਚ ਨਹੀਂ ਰੱਖ ਸਕਦਾ ਹੁਣ ਇਹਨੂੰ, ਠੀਕ ਹੈ ਨਾ, ਤੇ ਉਹ ਕੁਛ ਦੇ ਲੈ ਕੇ ਮਤਲਬ ਜੋ ਵੀ ਸੀਗਾ ਮੇਰੇ ਕੋਲ ਹੋ ਸਕਦਾ ਸੀਗਾ ਦੇ ਕੇ ਤਾਂ ਉਹਨੂੰ ਮਤਲਬ ਤੋਰਿਆ। ਉਸ ਤੋਂ ਬਾਅਦ ਇਹਨਾਂ ਨੇ 2014 ਦੇ ਵਿੱਚ, ਇਹਨਾਂ ਨੂੰ ਇਹ ਨੀ ਪਤਾ ਸੀਗਾ ਕਿ ਮਰੀ ਕਿੱਥੇ ਆ ਸੀਗਾ, DMC ਡੈਥ ਹੋਈ ਆ ਤੇ ਸਰਟੀਫਿਕੇਟ ਉੱਥੋਂ ਮਿਲਣਾ ਸੀਗਾ। ਇਹਨਾਂ ਨੇ ਇੱਥੇ ਅਪਲਾਈ ਕਰਤਾ, ਉਹ ਕਾਗਜ਼ ਨੂੰ ਤਿਆਰ ਕੀਤਾ ਆਪਣੇ ਨਾਂ ਤੇ ਕਰਨ ਲਈ, ਕੋਈ ਏਦਾਂ ਦਾ ਮਤਲਬ ਸਿਸਟਮ ਇਹਨਾਂ ਨੇ ਬਣਾਇਆ। ਪ੍ਰੋਪਰਟੀ ਉਹ ਡੈਥ ਸਰਟੀਫਿਕੇਟ ਸ਼ੋ ਕਰਕੇ ਵੀ ਸਾਡੇ ਆਪਣੇ ਨਾਂ ਤੇ ਹੋ ਜਾਵੇ। ਸਮਝ ਗਏ। ਹਾਂਜੀ, ਤੇ ਮੈਂ ਰਹਿੰਦਾ ਸੀਗਾ, ਮੈਂ ਕਿਉਂਕਿ ਬਹੁਤ ਟੁੱਟ ਚੁੱਕਿਆ ਸੀਗਾ, ਮੈਂ ਚਲਾ ਗਈ ਸੰਤਾਂ ਕੋਲ। ਇੱਕ ਇੱਥੇ ਸੰਤ ਹੈ ਮੇਰੇ ਵਿਰਕਤ ਸੰਤ ਹੈ, ਕੋਈ 110 ਸਾਲ ਦੀ ਉਹਨਾਂ ਦੀ ਉਮਰ ਹੈ, ਤੇ ਮੈਂ ਉਹਨਾਂ ਕੋਲ। ਹਾਂਜੀ,
ਅਜੇ ਵੀ ਮਤਲਬ 110 ਸਾਲ ਦੀ ਉਮਰ ਹੈ ਹੁਣ ਵੀ ਹੈ ਉਹ 110 ਸਾਲ ਦੇ ਬ੍ਰਖ ਸੰਤ ਨੇ ਉਹ ਪਹੁੰਚੇ ਸੰਤ ਮੈਂ ਪ੍ਰੋਟੈਕਸ਼ਨ ਚਾਹੀਦੀ ਸੀ ਮੈਨੂੰ ਚਾਹੀਦਾ ਕੋਈ ਪਰਸਨਲ ਮੇਰੇ ਨਾਲ ਕੋਈ ਗੱਲਬਾਤ ਕਰੇ ਪਰਸਨਲੀ ਮੇਰੇ ਨਾਲ ਬੈਠੇ ਤਾਂ ਕਿ ਮੈਂ ਮਤਲਬ ਥੋੜਾ ਜਿਹਾ ਨਿਕਲਾਂ ਇਸ ਜੰਜਾਲ ਜਿਹਦੇ ਵਿੱਚ ਇਸ ਦੁੱਖ ਤੋਂ ਨਿਕਲ ਸਕਾਂ ਇਹ ਤਾਂ ਇੱਥੇ ਬੈਠਾ ਤਾਂ ਮੈਂ ਡਿਪਰੈਸ਼ਨ ਚਲੇ ਜਾਂਦਾ ਸੀਗਾ ਨਾ ਡਿਪਰੈਸ਼ਨ ਜਾ ਰਿਹਾ ਸੀ ਉਹ ਸੰਤਾਂ ਕੋਲ ਗਿਆ ਉਹਨਾਂ ਫਿਰ 3.5 ਸਾਲ ਮੈਂ ਉਹਨਾਂ ਉੱਥੇ ਰਿਹਾ ਘਰ ਬਾਰ ਮੈਂ ਛੱਡ ਕੇ ਚਲਾ ਗਿਆ ਸੀਗਾ ਅੱਛਾ ਤੇ ਇਹਨਾਂ ਨੇ ਇਨ ਦਾ ਮੀਨ ਟਾਈਮ ਉਹ ਕਾਗਜ਼ ਕੂ ਤਿਆਰ ਕਰਕੇ ਆਪਣੇ ਨਾਂ ਤੇ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਇਹ ਘਰ ਅਸੀਂ ਆਪਣੇ ਨਾਂ ਤੇ ਕਰਾ ਲਈਏ ਕੁਦਰਤੀ ਤਹਿਸੀਲਦਾਰ ਜਿਹੜੇ ਜਿਹੜਾ ਆਪਣੇ SDM ਸਾਹਿਬ ਸੀਗੇ ਉਹ ਮੇਰੇ ਕਿਤੇ ਵਾਕਫ ਸੀਗੇ ਕਿਤੇ ਉਹਨਾਂ ਨੇ ਟ੍ਰੇਨਿੰਗ ਲਈ ਸੀ ਮੇਰੇ ਕੋਲੋਂ ਜਦੋਂ PCS ਬਣੇ ਸੀਗੇ ਟ੍ਰੇਨਿੰਗ ਕੀ ਮਤਲਬ ਜਦੋਂ ਐਗਰੀਕਲਚਰ ਡਿਪਾਰਟਮੈਂਟ ਵਾਸਤੇ ਆਏ ਸੀ ਮੈਨੂੰ ਨੂਨ ਸੀ ਯਾਰ ਬੈਸੋ ਤੁਹਾਡੀ ਬੇਟੀ ਤੇ ਸਰਟੀਫਿਕੇਟ ਤੇ ਉਹ ਮੰਗ ਰਹੀ ਹੈ ਸਰਟੀਫਿਕੇਟ ਡੈਸਰਟੀਫਿਕੇਟ ਫਿਰ ਮੈਂ ਉਹਨਾਂ ਨੂੰ ਕਿਹਾ ਜੀ ਵੀ ਉਹ ਸਰਟੀਫਿਕੇਟ ਨਹੀਂ ਮਿਲਣਾ ਹੈਗਾ ਆ ਰਿਹਾ ਤੁਹਾਡੇ ਕੋਲ ਆ ਰਿਹਾ ਹਾਂ ਠੀਕ ਹੈ ਤੁਸੀਂ ਬੋਲੀ ਚਲੋ ਕੋਈ ਕੋਈ ਪ੍ਰੋਬਲਮ ਨਹੀਂ ਹਾਂਜੀ डेथ उस तो कोई बारह नूं ने एक ना वसीयत लिखी सी अच्छा अच्छा ਉਹਨਾਂ ਨੇ ਸਿਆਣੀ ਸੀ ਉਹਨਾਂ ਨੇ ਨਾ 12/4/12 ਨੂੰ ਉਹਨਾਂ ਨੇ ਇੱਕ ਵਸੀਅਤ ਲਿਖੀ ਸੀ ਮੇਰੇ ਨਾਂ ਤੇ ਕਿਉਂਕਿ ਜਦੋਂ ਇਹ ਬੇਟੀ ਨੇ ਮੇਰੀ ਪ੍ਰਾਪਰਟੀ ਸਾਰੀ ਨਚਲੀ ਤੁਹਾਡੇ ਨਾਂ ਤੇ ਉਹ ਹੋ ਜਾਏਗੀ ਬਾਅਦ ਚ ਤੇ ਮੇਰੇ ਦੋਸਤਾਂ ਨਾਲ ਗੱਲ ਕੀਤੀ ਦੋਸਤਾਂ ਨੇ ਫਿਰ ਉਹ ਗੱਲਬਾਤ ਹੋਈ ਤੇ ਮੈਨੂੰ ਨਹੀਂ ਇਸ ਚੀਜ਼ ਦਾ ਪਤਾ ਸੀਗਾ ਤੇ ਉਹ ਹੋਣ ਤੋਂ ਕੋਈ 5-7 ਦਿਨ ਪਹਿਲਾਂ ਨਾ ਉਹਨਾਂ ਨੇ ਮੈਨੂੰ ਇਹ ਦਿੱਤਾ ਲੈਟਰ ਪੇ ਆ ਮੈਂ ਨਾ ਵਸੀਅਤ ਤੇਰੇ ਨਾਂ ਤੇ ਲਿਖੇ ਕੱਚੀ ਸੀ ਉਹ ਕੱਚੀ ਵਸੀਅਤ ਤੇ ਮੈਂ ਰੋ ਪਿਆ ਉਹ ਤੂੰ ਇਹ ਕੀ ਕਰ ਬਿਲਕੁਲ ਠੀਕ ਹੋ ਜਾਣਾ ਏਦਾਂ ਦੀ ਗੱਲ ਨਹੀਂ ਹੈਗੀ ਤੇਰਾ ਮਤਲਬ ਮੈਂ ਇਲਾਜ ਕਰਾ ਰਿਹਾ ਹੋ ਜਾਣਾ ਠੀਕ ਕਦੀ ਬੰਦਾ ਸੋਚ ਨਹੀਂ ਸਕਦਾ ਵੀ ਇਹ ਏਦਾਂ ਹੋ ਜਾਏਗੀ ਹਾਂਜੀ ਅਲਟੀਮੇਟਲੀ ਉਹ ਮਤਲਬ 3 ਜੂਨ ਨੂੰ ਐਕਸਪਾਇਰ ਹੋ ਗਏ ਲੁਧਿਆਣੇ ਤੇ ਉਹ ਵਸੀਅਤ ਇੱਦਾਂ ਰੱਖ ਛੱਡੀ 2012 ਤੋਂ ਵਸੀਅਤ ਮੈਂ ਕੀਤੀ ਨਹੀਂ ਆਪਣੇ ਨਾਲ ਤੇ ਕਿਉਂਕਿ ਮੈਂ ਕਰਨੀ ਨਹੀਂ ਸੀ ਚਾਹੁੰਦਾ ਆਪਣੇ ਨਾਲ ਤੇ ਮੇਰਾ ਦਿਲ ਹੀ ਨਹੀਂ ਸੀਗਾ ਵੀ ਮੈਂ ਇਹ ਘਰ ਨੂੰ ਆਪਣੇ ਨਾਲ ਕਰਾਂ ਆਪੇ ਬੇਟੀ ਦੇ ਨਾਲ ਹੋ ਜਾਏਗਾ ਜੋ ਵੀ ਹੈਗਾ ਪਰ ਜਦੋਂ ਇਹ ਹਾਲਾਤ ਵਿਗੜੇ ਚਲੇ ਗਏ ਫਿਰ ਮੈਂ 2018 ਦੇ ਵਿੱਚ ਮੈਂ ਸੋਚਿਆ ਇਹ ਤਾਂ ਮੈਨੂੰ ਘਰ ਤੋਂ ਬੇਘਰ ਕਰ ਰਹੀ ਹੈ ਠੀਕ ਹੈ ਨਾ ਅੱਛਾ 17 ਵਿੱਚ ਫਿਰ ਆਪਣੇ ਨਾਂ ਦੇ ਰਜਿਸਟਰੀ ਕਰਾਈ ਤੁਸੀਂ ਦੁਬਾਰਾ ਇਸ ਸਾਲ ਬਾਅਦ ਫਿਰ ਮੈਂ ਉਹ ਕਾਗਜ਼ ਲੱਭਿਆ ਲੱਭ ਕੇ ਤਾਂ ਮੈਂ ਫਿਰ ਉਹ ਉਹਨੂੰ ਆਪਣੇ ਨਾਂ ਤੇ ਇੰਤਕਾਲ ਕਰਾਇਆ ਇੰਤਕਾਲ ਕਰਾਉਣ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਾ ਫਿਰ ਪਤਾ ਲੱਗਾ ਅਸਲੀਅਤ ਵੀ ਇਹ ਵਾਕਈ ਇਹ ਹਾਲ ਜਿਹੜੀ ਗੱਲ ਹੋ ਰਹੀ ਸੀ ਕਿਉਂਕਿ ਉਸ ਤੋਂ ਬਾਅਦ ਇਹਨਾਂ ਨੇ ਕੋਈ ਲੁਧਿਆਣੇ ਸੋਰੀ ਅੰਮ੍ਰਿਤਸਰ ਕੋਈ ਹੈ ਪਤਾ ਨਹੀਂ ਕਿਹੜੀ ਪਾਰਟੀ ਹੈ ਕੋਈ ਮੈਂ ਆਈ ਡੋਂਟ ਨੋ 6-7 ਬੰਦੇ ਆ ਗਏ ਇੱਥੇ ਮੇਰੇ ਕੋਲ ਵੀ ਤੁਸੀਂ ਜੀ ਕੁੜੀ ਨੂੰ ਕਿਉਂ ਕੱਢਿਆ ਕਰੋ ਜੇ ਹੈ ਵੋ ਹੈ ਨਾ ਮੈਂ ਉਹਨਾਂ ਕਿਹਾ ਵੀ ਇੱਦਾਂ ਕਰਕੇ ਗੱਲ ਹੈਗੀ ਵੀ ਕਰ ਤਾਂ ਮੇਰੇ ਨਾਂ ਤੇ ਹੈ ਤਾਂ ਜਾਣਾ ਵੀ ਅਲਟੀਮੇਟਲੀ ਮੇਰੇ ਮਨ ਤੋਂ ਬਾਅਦ ਉਹਦੇ ਕੋਲ ਹੀ ਹੈਗਾ ਠੀਕ ਹੈ ਨਾ ਤੇ ਚਲੋ ਉਹਨਾਂ ਨੂੰ ਮੈਂ ਸਮਝਾ ਸੁਝਾ ਚਲੇ ਗਏ ਹੁਣ ਇਹਨਾਂ ਨੇ ਕੀ ਕੀਤਾ ਇੱਕ ਪੁਲਿਸ ਐਂਟੀ ਫਰੋਡ ਕੋਈ ਡਿਪਾਰਟਮੈਂਟ ਹੈਗਾ ਇੱਥੇ ਹਾਂ ਐਂਟੀ ਫਰੋਡ ਹਾਂ ਉਹਦੇ ਵਿੱਚ ਇਹਨਾਂ ਨੇ ਐਪਲੀਕੇਸ਼ਨ ਪਾਤੀ ਮੇਰੇ ਤੇ ਪਰਚਾ ਦਰਜ ਕਰਾਉਣ ਲਈ ਵੀ ਇਹਨਾਂ ਨੇ ਜਿਹੜਾ ਹੈਗਾ ਨਾਂ ਆਪਣੇ ਨਾਂ ਤੇ ਇੱਦਾਂ ਇੱਦਾਂ ਕੀਤਾ ਜੋ ਕੁਛ ਵੀ ਹੈਗਾ ਮੈਂ ਚਾਹੁੰਦਾ ਸੀਗਾ ਕਿ ਗੱਲ ਕੀਤੀ ਜਾਵੇ ਬੈਠ ਕੇ ਗੱਲ ਕਰ ਸਮਝਾ ਦੇਵਾਂ ਵੀ ਤੁਸੀਂ ਆਪਣਾ ਪੈਸਾ ਨਾ ਬਰਬਾਦ ਕਰੋ ਨਾ ਏਦਾਂ ਕਰੋ ਤੁਹਾਨੂੰ ਅਲਟੀਮੇਟਲੀ ਤੁਹਾਨੂੰ ਮਿਲਣਾ ਹੈ ਪਰ ਇਹ ਠੀਕ ਹੈ ਨਾ ਆਹੋ ਠੀਕ ਹੈ ਜਿੰਨੀ ਦੇਰ ਤੁਹਾਡੀ ਲਾਈਫ ਹੈਗੀ ਪਰਮਾਤਮਾ ਲੰਬੀ ਉਮਰ ਦੇਵੇ ਬਾਅਦ ਚ ਆਟੋਮੈਟਿਕਲੀ ਉਹਨਾਂ ਦਾ ਹੋ ਜਾਏਗਾ ਉਹਨਾਂ ਦਾ ਹੋ ਜਾਣਾ ਦੂਸਰੀ ਗੱਲ ਇਹ ਹੈ ਵੀ ਉਹਨਾਂ ਦੀ ਪ੍ਰੈਸ਼ਰ ਉਹਨਾਂ ਦਾ ਇਹ ਸੀਗਾ ਸਾਨੂੰ ਤੁਸੀਂ ਆਪਣੇ ਘਰ ਵਾੜ ਵਿੱਚ ਤੁਹਾਡੇ ਕੋਲ ਰਹਿਣਾ ਜਦਕਿ ਮੈਨੂੰ ਪਤਾ ਸੀਗਾ ਕਿ ਮੈਂ ਆਪਣੇ ਕੋਲ ਇਹਨਾਂ ਨੂੰ ਰੱਖਿਆ ਤੇ ਮੇਰੀ ਹਾਲਤ ਖਰਾਬ ਕਰ ਦੇਣੀ ਇਹਨਾਂ ਨੇ ਸਮਝੇ ਪਤਾ ਸੀਗਾ ਵੀ ਮਤਲਬ ਔਨ ਗੁੱਡ ਟਰਮ ਤਾਂ ਹੈ ਨਹੀਂ ਤੇ ਕਿਸੇ ਵੇਲੇ ਵੀ ਕੁਛ ਵੀ ਗਲਤ ਕਰ ਸਕਦੇ ਆ ਇਸ ਡਰ ਪੱਖੋਂ ਮੈਂ ਆਪਣੇ ਕੋਲ ਰੱਖਣਾ ਨਹੀਂ ਸੀ ਚਾਹੁੰਦਾ ਪਰ ਮੈਂ ਨਾਲ ਉਹਨੇ ਕਿਹਾ ਸੀਗਾ ਵੀ ਜੋ ਕੁਛ ਹੈਗਾ ਤੁਹਾਡਾ ਹੀ ਹੈਗਾ ਜਦ ਤੱਕ ਮੈਂ ਬੈਠਾ ਮੈਨੂੰ ਆਰਾਮ ਨਾਲ ਜ਼ਿੰਦਗੀ ਆਪਣੀ ਆਜ਼ਾਦ ਦੀ ਜ਼ਿੰਦਗੀ ਜੀਣ ਦਿਓ ਮੈਨੂੰ ਜਿੱਦਾਂ ਵੀ ਮੈਂ ਇਕੱਲਾ ਬੈਠਾ ਜੀ ਰਿਹਾ ਕਿਉਂਕਿ ਮੈਂ ਕਿਸੇ ਨੂੰ ਅਡੋਪਟ ਕੀਤਾ ਹੀ ਨਾ ਮੇਰੇ ਕੋਲ ਕੋਈ ਬੰਦਾ ਨਾ ਮੈਂ ਰੱਖਿਆ ਠੀਕ ਹੈ ਨਾ ਉਹਨਾਂ ਤੋਂ ਬਾਅਦ ਮੈਂ ਇਕੱਲਾ ਹੀ ਰਹਿ ਰਿਹਾ ਨਾ ਤਾਂ ਮੈਂ ਕੋਈ ਸਭ ਰੱਖਿਆ ਨਾ ਕੋਈ ਬੰਦਾ ਰੱਖਿਆ ਨਾ ਮੈਂ ਕਿਸੇ ਨਾਲ ਕੋਈ ਰਿਲੇਸ਼ਨ ਬਣਾਏ ਹੈ ਨਾ ਮੈਂ ਕੋਈ ਇਦਾਂ ਦਾ ਕੰਮ ਕੀਤਾ ਠੀਕ ਹੈ ਨਾ ਅਲਟੀਮੇਟਲੀ ਮੇਰੇ ਉਹਨਾਂ ਦਾ ਜਾਣਾ ਉਹਨਾਂ ਕੋਲ ਜਾਣਾ ਸੀ ਤੇ ਅੱਜ ਕੱਲ੍ਹ ਉਹ ਕੇਸ ਉੱਥੇ ਚੱਲਦੇ ਆ ਠੀਕ ਹੈ ਐਂਟੀ ਫਰੌਡ ਵੀ ਚੱਲਦੇ ਆ ਹਾਂਜੀ ਐਂਟੀ ਫਰੌਡ ਵੀ ਚੱਲਦੇ ਆ ਕੇਸ
ਐਂਟੀ ਫਰਾਡ ਵਿੱਚ ਚੱਲ ਰਿਹਾ ਲੇਕਿਨ ਉਹ ਠੀਕ ਹੋ ਗਿਆ ਫਰਾਡ ਯੂ ਹੈਵ ਨਾਟ ਡਨ ਐਨੀ ਫਰਾਡ ਇਚ ਤੇ ਸਿੱਧੀ ਗੱਲ ਤੁਸੀਂ ਉਹ ਜੈਨੂਇਨ ਬੇਨ ਆਪਣੇ ਕਰਾ ਲਏ ਹੈਗੇ ਉਹ ਤੇ ਉਹ ਕੇਸ ਫਾਈਲ ਹੋ ਜਾਏਗਾ ਜਾਂ ਡਿਸਮਿਸ ਹੋ ਜਾਏਗਾ ਉਹਦੀ ਕੋਈ ਗੱਲ ਨਹੀਂ ਐਨੀਵੇ ਫਰੈਂਡ ਸਾਹਿਬ ਹੁਣ ਇਹ ਤਾਂ ਬੜੀ ਚਲੋ ਲੰਬੀ ਚੌੜੀ ਸਟੋਰੀ ਹੈ ਤੁਹਾਡੀ ਬੜਾ ਅਫਸੋਸ ਹੈ ਮੈਨੂੰ ਇਹ ਹੁਣ ਜ਼ਿੰਦਗੀ ਕਿਵੇਂ ਇਕੱਲੇ ਪਣ ਵਿੱਚ ਕਰਦੇ ਹੋ ਕਿਵੇਂ ਹਾਊ ਡੂ ਯੂ ਪਾਸ ਯੂਅਰ ਟਾਈਮ ਖਾਣੇ ਪਾਣੀ ਦਾ ਕੀ ਪ੍ਰਬੰਧ ਆ ਸ਼ਰਾਬ ਨਾ ਕੁਛ ਵੀ ਨੀ ਮੇਰੇ ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹੋ ਗਏ ਆ ਅੱਛਾ ਸਿਰਫ ਇੱਕ ਦਾਲ ਫੁਲਕਾ ਮਤਲਬ ਮੈਂ ਕਰਦਾ ਮੈਂ ਆਪਣੇ ਵੀ ਤਿਆਰ ਕਰ ਲੈਣਾ ਮੈਨੂੰ ਲੋੜ ਨਹੀਂ ਹੈ ਬਹੁਤਾ ਕੁਛ ਇੱਦਾਂ ਕਰਨ ਦੀ ਔਰ ਮੈਂ ਆਪਣੇ ਰਹਿੰਦਾ ਮੈਂ ਕਿਤੇ ਬਾਹਰ ਜਾਂਦਾ ਨਹੀਂ ਨਾ ਮੇਰੇ ਨਾਲ ਕੋਈ ਰਿਲੇਸ਼ਨ ਹੈਗੇ ਆ ਇੱਕ ਦੋ ਦੋਸਤ ਹੈਗੇ ਆ ਉਹ ਮੈਨੂੰ ਆ ਕੇ ਮਿਲ ਜਾਣੇ ਜਾਂ ਮੈਂ ਉਹ ਚਲੇ ਜਾਂਦਾ ਮੇਰਾ ਕੋਈ ਸਰਕਲ ਹੈ ਨਹੀਂ ਹੁਣ ਮੈਂ ਕੋਈ ਸਰਕਲ ਰੱਖਿਆ ਹੋਇਆ ਨਹੀਂ ਹੈ ਬਸ ਆਪਣੇ ਅੰਦਰ ਰਹਿੰਦਾ ਔਰ ਮੈਂ ਸੱਤ ਸੱਤ ਦਿਨ ਕਈ ਵਾਰੀ ਬਾਹਰ ਹੀ ਨਹੀਂ ਨਿਕਲਦਾ ਮੇਰਾ ਬਾਹਰ ਜਾਣ ਨੂੰ ਦਿਲ ਹੀ ਨਹੀਂ ਕਰਦਾ ਕਿਉਂਕਿ ਮੈਂ ਆਪਣੇ ਚ ਅੰਦਰੀ ਮਸਤ ਰਹਿੰਦਾ ਠੀਕ ਹੈ ਬੈਂਸ ਸਾਹਿਬ ਮੇਰੀ ਰਿਕੁਐਸਟ ਆ ਦੇਖੋ ਚਲੋ ਇੱਕ ਦਿਨ ਤਾਂ ਘਰ ਅੰਦਰ ਰਹਿ ਲਵੇ ਕੋਈ ਗੱਲ ਨਹੀਂ ਦੂਜੇ ਇੱਕ ਦਿਨ ਆਊਟਿੰਗ ਜ਼ਰੂਰ ਕਰਿਆ ਕਰੋ ਕਿਤੇ ਦੋਸਤ ਵੱਲ ਅੱਧੇ ਘੰਟੇ ਦੇ ਘੰਟੇ ਬੈਠ ਕੇ ਕੱਪ ਚਾਹ ਦਾ ਪੀ ਕੇ ਆ ਗਏ ਫਿਰ ਆ ਗਏ ਨਹੀਂ ਤਾਂ ਇਹ ਸੱਤ ਦਿਨ ਰਹਿਣਾ ਹੈਗਾ ਨਾ ਆ ਚਲੋ ਆਹ ਲੋਕਡਾਊਨ ਸੀ ਉਹ ਤਾਂ ਚਲੋ ਮਜਬੂਰੀ ਸੀ ਅਦਰਵਾਈਜ਼ ਦੇ ਐਡਵਾਈਜ਼ੇਬਲ ਨਹੀਂ ਹੈਗਾ ਆਪਣੇ ਜਿਹੜੇ ਦੋ ਚਾਰ ਪੰਜ ਦੋਸਤ ਆ ਫ੍ਰੀਕੁਐਂਟਲੀ ਜਾਓ ਫ੍ਰੀਕੁਐਂਟ ਆਓ ਜਿੰਨਾ ਤੁਸੀਂ ਸੋਸ਼ਲਾਈਜ਼ ਕਰੋਗੇ ਉਨਾ ਹੀ ਇੱਕ ਤੁਹਾਡੀ ਬਾਡੀ ਵਿੱਚ ਪੋਜ਼ਿਟਿਵ ਹਾਰਮੋਨ ਦਾ ਡਿਵੈਲਪ ਹੋਣਗੇ ਲਾਈਫ ਦਾ ਨਜ਼ਰੀਆ ਬਦਲੇਗਾ ਠੀਕ ਨੇ ਹਾਂਜੀ ਹਾਂਜੀ ਬਿਲਕੁਲ ਠੀਕ ਗੱਲ ਤੁਹਾਡੀ ਬਸ ਉਹੀ ਦੋ ਚਾਰ ਦੋਸਤ ਆ ਜਿਹਨਾਂ ਨਾਲ ਮੈਂ ਮਤਲਬ ਮਿਲਦਾ ਗਿਲਦਾ ਲੇਕਿਨ ਬਹੁਤਾ ਵੱਡਾ ਸਰਕਲ ਨਹੀਂ ਮੈਂ ਰੱਖਿਆ ਇਸ ਹਾਂਜੀ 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 ਚਲੋ ਇਹ ਫਿਰ ਅਖੀਰ ਵਿੱਚ ਸਾਡੇ ਦਰਸ਼ਕਾਂ ਨੂੰ ਜੋ ਕੁਛ ਤੁਸੀਂ ਜ਼ਿੰਦਗੀ ਦਾ ਬੜੇ ਵੱਡੇ ਡੀ ਜੀ ਐਮ ਡਿਪਟੀ ਜਨਰਲ ਮੈਨੇਜਰ ਇੱਕ ਬੜਾ ਵੱਡਾ ਅਹੁਦਾ ਹੁੰਦਾ ਹੈਗਾ ਪੰਜਾਬ ਗੌਰਮੈਂਟ ਵਿੱਚ ਉਹਦੇ ਐਕਸਪੀਰੀਅੰਸ ਨੂੰ ਤੇ ਆ ਜੋ ਵੀ ਖੱਟਾ ਮਿੱਠਾ ਜੋ ਵੀ ਤੁਹਾਡਾ ਪਰਸਨਲ ਲਾਈਫ ਦਾ ਐਕਸਪੀਰੀਅੰਸ ਸੀ ਕੀ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਹੋ ਦੋ ਚਾਰ ਲਾਈਨਾਂ ਵਿੱਚ ਬੱਚਿਆਂ ਦੇ ਮੋਹ ਚ ਨਾ ਪਵੋ ਹਾਂ ਕਿਉਂਕਿ ਹੁਣ ਤੁਹਾਡੀ ਆਪਣੀ ਜ਼ਿੰਦਗੀ ਹੈ ਆਪਣੀ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰੋ ਜੋ ਤੁਸੀਂ ਜੋੜਿਆ ਉਹਨੂੰ ਇੰਜੋਏ ਕਰੋ ਨਾ ਕਿ ਤੁਸੀਂ ਕਹੋ ਕਿ ਮੈਂ ਹੋਰ ਜੋੜਨਾ ਜੋ ਤੁਹਾਡੇ ਪੱਲੇ ਆ ਉਹ ਪੱਲਾ ਨਾ ਆਪਣਾ ਹਾਰੋ ਜੇ ਤੁਸੀਂ ਪੱਲਾ ਹਾਰ ਗਿਆ ਮੈਂ ਰੋਜ਼ ਅਖਬਾਰਾਂ ਚ ਪੜ੍ਹਦਾ ਤੇ ਬਜ਼ੁਰਗਾਂ ਦਾ ਬਹੁਤ ਬੁਰਾ ਹਾਲ ਕਰਦੇ ਆ ਇਸ ਕਰਕੇ ਮੈਂ ਸਾਰਿਆਂ ਨੂੰ ਇਹ ਕਹਾਂਗਾ ਕਿ ਪੱਲਾ ਨਾ ਹਾਰੋ ਪ੍ਰੋਪਰਟੀ ਜੋ ਵੀ ਜੋ ਕੁਛ ਵੀ ਤੁਹਾਡੇ ਨਾਂ ਤੇ ਥੋੜਾ ਬਹੁਤ ਆਏਗਾ ਉਹਨੂੰ ਆਪਣੇ ਨਾਂ ਤੇ ਰੱਖੋ ਆਪਣੇ ਆਪ ਹੀ ਜਿੱਥੇ ਜਾਣਾ ਜਾਏਗਾ ਬਾਅਦ ਚ ਲੇਕਿਨ ਆਪਣੇ ਆਪ ਨੂੰ ਸਟਰੋਂਗ ਰੱਖੋ ਇਸ ਪੱਖੋਂ ਜੇ ਤੁਸੀਂ ਬਹੁਤਾ ਮੋਹ ਚ ਪਿਆ ਤਾਂ ਫਿਰ ਬਾਅਦ ਚ ਪਰੇਸ਼ਾਨੀਆਂ ਖੜੀਆਂ ਹੁੰਦੀਆਂ ਚਲੋ ਬਹੁਤ ਵਧੀਆ ਮੈਸੇਜ ਆ ਬਾਕੀ ਤੁਹਾਡਾ ਜੇ ਕਿਤੇ ਜਲੰਧਰ ਆਓ ਯੂ ਆਰ ਮੋਸਟ ਵੈਲਕਮ ਟੂ ਮਾਈ ਰੈਜੀਡੈਂਸ ਤੁਸੀਂ ਵਧੀਆ ਇਨਸਾਨ ਹੋ ਤੇ ਮੈਂ ਵੀ ਕਿਤੇ ਹੁਸ਼ਿਆਰਪੁਰ ਆਇਆ ਦਰਸ਼ਨ ਕਰਾਂਗਾ ਬਾਕੀ ਤੁਸੀਂ ਬਹੁਤ ਜ਼ਿੰਦਗੀ ਦੇ ਐਕਸਪੀਰੀਅੰਸ ਦੀ ਗੱਲਬਾਤ ਕੀਤੀ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਥੈਂਕ ਯੂ ਵੈਰੀ ਮੱਚ ਬੈਂਸ ਸਾਹਿਬ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ